कुछ माड़े साहित्यकारां ने कुछ पछमी सभ्याचारां ने कुछ माड़े साहित्यकारां ने कुछ पछमी सभ्याचारां ने कुछ समें दियां सरकारां ने मेरा सारा मुल्क वगाड़ता। कुछ लोटू नेता टोलियां ने कुछ लोटू नेता टोलियां ने कुछ धर्म दियां हट खोलियां ने ते कुछ मेहने वालियां बोलियां ने मेरा सारा मुल्क वगाड़ता, मेरा सारा मुल्क वगाड़ता। मेरे भारत महान बारे इन्हां लाइनां दे नाल मैं हाजिर हाँ जी जगतार सिंह जग्गी। सब तो पहला जस पंजाबी देखण वाले ते पंजाबी माँ बोली नूं प्यार करन वाले प्यारे प्यारे पंजाबियों नूं मेरे वालों हमेशा ही तरह प्यार भरी सत श्री अकाल नमस्कार अदाब सलाम हैलो है ते नाल नाल बहुत बहुत निघा स्वागत अज दे इस लाइव शो दे विच। अक्सर ही गल करी दी है कि साढ़े भारत देश नूं बिगाड़िया पिया, नाश किया पिया, सत्यानाश किया पिया, बेड़ा गर्क किया पिया। सो ये काफ़ी नाम आते हैं, काफ़ी लंबी कविता सी जिदे सारे ही आते हैं, कलाकार भी आ जाते हैं विचे ते विचे होर जिहड़े विके हुए अखबार भी आ जाते हैं ते जिहड़ियां होर भी बड़ा कुछ ये आ जाता। पर अज असी यही गल करांगे भारत बारे। पर उस तो पहला जिहड़ी गल मैं करनी चाहुंदा जिहड़ी अक्सर अज चर्चा का विषय हैगा भारत दे विच पूरे चर्चा ते या पूरी दुनिया में चर्चा ते जिथे पहला किसान अंदोलन पूरी दुनिया के चर्चा से सीगा उत्थे ही होना भारत का करोना पूरी दुनिया के चर्चा से है। कल मैं 3,15,000 की गल की सी एक दिन दे विच मैं कहा भी इदू उपर तो की हो, पर भारत ऐसा देश है जिथे कुछ भी हो सकता उपर तो उपर ते अज 3,32,34,000 के अंकड़े सके जो मैं देखिया। और हैरानी की गल यह होंगी है जी भारत के मामले के जो कुंभ का मेला चल रहा तो वह कहते जी दे भगती है वो इस करके वो चल रहा, जे लीडर दियां रैलियां चल रही ने कहते जी इस राष्ट्रवाद है तो रैलियां हो रही ने 500-500 बंदे दियां रैलियां हुण भी हो रही ने। तो जे कोई कल्ला मेरे वर्गा कार दे विच जा रहा बिना मास्क दे वह कहते जी क्राइम है। लखां कुंभ दे मेले च बंदे बिना मास्क तो जा सकते हैं, रैलियां दे विच हज़ारां बंदे बिना मास्क तो जा सकते हैं तो कोई क्राइम नहीं। कल्ला बंदा जे कार दे विच भी जा रहा तो वह भी क्राइम है। ये असी अक्सर वीडियो हुण देखियां पिछले दिनों दियां कोई कल्ला बंदा कार दे विच जा रहा तो उहनूं पुलिस रोक के इस करके उहदा चलान कट रही है कि भाई तू मास्क नहीं पाया। ये साडे भारत दे विच ही सारा कुछ संभव हो सकता है, होर मुल्कां दे विच नहीं हो सकता। बाकी ऑक्सीजन की कीमत हुण पता लगी है भारत नूं, पूरे भारत नूं कि ऑक्सीजन की कीमत है। एक बीमारी ने भारत दे विच ऑक्सीजन की कीमत दस्ती भी पाई आ कीमत है, ऑक्सीजन बहुत जरूरी है। शायद इदू बाद ही भारत दे लोग भारत की सरकार समझ जावे भी भाई ऑक्सीजन सच्ची ही जरूरी है। तो जिहड़े लखां दरख्त वढ के कहिंदे जी विकास करता वड्डियां वड्डियां बिल्डिंगां खड़ियां करके वो शायद ना करन, इधरले मुल्कां वांगू हो जाए भी जे एक दरख्त वढ़दे हो तो नाल उहदे बराबर दो लाउणे भी पैणे कितें ना कितें। सो ऑक्सीजन की कीमत भी जिहड़ी आ हुण पता लगी आ। एक होर खबर जिहड़ी तुहाडे नाल सांझी करदे आ जी कि कनेडा ने भी भारत तो आने वाली सारिया फ्लाइटा बंद कर दित्तियां एक महीने वास्ते, तो ना कोई भारत जाएगा तो ना कोई भारत आएगा। एक बार फिर पहला नवी माड़ा माहौल हो गया, सिंगापुर ने पहला किया हो, सारे बहुत सारे मुल्कों ने पहला किया हो। अज की ताज़ा खबर हूँ दी ये हैगी कि अमेरिका ने यह तो नहीं किया कि भारत तो कोई नहीं आ सकता। अमेरिका ने यह जरूर कर दिता अज हुणे ही कि अमेरिका का सिटीजन जिहड़ा हैगा कोई PR है वो भारत नहीं जाएगा जी, चाहे जिन्ना मर्जी जरूरी काम होए। तो जिहड़े असीं धड़ाधड़ वीजे लैके एमरजेंसी तो फलाना रिश्तेदार बीमार आ जी, ऊं चाची ताई दिखा के भी वेंटीलेटर दे आ, तो बहुत सारे लोगों ने वीजे ले आ, तो हुण वो कोई वीज़ा नहीं मिलेगा सिटीजन नूं। खास तौर पर भारत का कोई वीज़ा नहीं मिलेगा कोई बंदा भारत अगले हुक्मां तक, अगले हुक्म कदों आउंदे कह नहीं सकते, कोई बंदा अमेरिका का सिटीजन भारत दे विच नहीं कर सकेगा, दाखल नहीं हो सकेगा, टिकट नहीं लै सकेगा, जा नहीं सकेगा। पहला ऑक्सीजन की गल चली, किसी ने व्यंग के तौर पर फोटो भेजी मैनू एक नाल सरदार पटेल की मूर्ति है जी कि बहुत उच्ची, तुहानू पता ही होना लगभग 3,000 करोड़ के करीब वो खर्चा आया से 370
मिलियन डॉलर खर्चा वो आया सीगा। ते मूर्ति के नेड़े एक लेडी पई है तो खाली सिलेंडर हैगा, मुँह नूं मास्क लग्या होया, उहदे नाल ऑक्सीजन वाला लग्या होया, तो वह खाली सिलेंडर पिया। तो उत्थे ये चीज़ सिद्ध हुंदी है भी भाई सानू जिथे 3-3 हज़ार असी चलो असी मनदे आ, शरदा है उहदे मिनिस्टर सीगे भारत सरकार दे विच भी शरदा कह लो, चाहे उन्होंने जो मर्जी पटेल बरादरी खुश करने वास्ते कह लो, तो ये काम किया। तो नाल नाल दूजे काम भी जरूरी है, ये चीज़ भी दर्शाउंदियां ने चीज़ा। ऑक्सीजन वास्ते भजे फिरदे हस्पतालों के बैड है नहीं, वो पिछे भजे फिरदे आ। किसानां दे अंदोलन जिहड़े ने कानून खिलाफ उधर लोग भजे फिरदे ने, तो आने वाले लोगों दिनों दे ये भी हो सकता है कि सरकार जिहड़ा ये कहती है कि ऑक्सीजन है नहीं, तो आने वाले दिनों ये भी कह सकती सरकार कि भाई आटा पिहाउण वास्ते दाने ही है नहीं, जिहड़े हाल भारत दे चलदे ने। सो अज दी गल मुकदी है जी, हमेशा ही गल करी दी है उत्थे सिस्टम दी, तो अज भी एक किस्म दी सिस्टम दी ही गल करांगे। सिस्टम दी गल इस करके करनी बनदी है कि यह सारा कुछ उहदे अधीन आउंदा, चाहे करोना दे गल कर लईए, करोना दी उहदे जिहड़ी हालत है, लोगों की जिहड़ी हालत, चाहे असी करोना दौरान आम लोगों की हुई हुई बुरी हालत का जिक्र कर लीए, चाहे हुण असी गल कर लईए, जिक्र कर लईए अपना दिल्ली दे विच्चों जिहड़े एक 52-52 सीटां वाली बस है, तो उहदे ते 200-200 बंदा चढ़िया बैठा भी असी सानूं तों लै के जाओ, चाहे इन्हां दी गल कर लईए, तो चाहे असी गल कर लईए ऑक्सीजन खत्म दी, तो यह मुकदी गल तां भारत दे सिस्टम ते ही आउंदी आ। साढ़े बहुत सारे दोस्त मित्र कहते यार तुम तवा रखते हो उत्थे, भारत से तवा रखते हो, अच्छा भारत से नहीं तो तवा रखते, भारत में कहते निंद रहे नहीं, तुम पंजाब में तुम निंद रहने, पंजाब चाह नहीं, पंजाब चाहो नहीं। मैं उन्होंने बेनती करता हूँ, मैं पंजाब में कदे नहीं निंदता, पंजाब रंगला सी तो रंगला है, भारत महान सी तो भारत महान अज भी हैगा, माड़े ने निंदते हैं तो उत्थों के सिस्टम निंदते हैं, उत्थों की सरकारों निंदते हैं जिन्होंने कोई सिस्टम बनने नहीं दिता, जिन्होंने शुरू तो लैके नहरू साहब तो लैके हुण तक यही कोशिश रही है भी सिस्टम बन ना जाए कितने कि लोग अवेयर ना हो जाए। तो इस सिस्टम की जो गल करिए, असी कैस्टां दे विच बड़ा पहला रौला पाया, बड़ा गल्लां बातें करते रहीदा, वो वक्री गल है, कोई असर नहीं हुंदा उन्हां ते बड़ा, तो लोग भी इस गल ते ज़्यादा खुश हुंदे सी जदों असी किसी परिवारी की गल करते जां किसी पुलिस वाले की गल करते, तो लोग खुश हुंदे सी क्योंकि इन्हां नाल इन्हां दा लोगों का डायरैक्ट वाह रहा, जो पटवारी को ने लै लिया 200 रुपया किसी फर्द फुर्द का, तो वो लोगों को पता कि पटवारी ने लिया, तो जे पुलिस वाले ने 50 रुपये लै लिया कि पता कि पुलिस वाले लिया, तो पुलिस वाले ही दिमाग के सारे पुलिस वाले योजे बन जाते, सारे पटवारी योजे बन जाते हैं, पर असल दे विच सिस्टम जिहड़ा हैगा करप्शन जिहड़ी हैगी आ वो वड्डे पद्धर ते हैगी, बहुत वड्डे पद्धर ते, तहां तो शुरू हुंदी है, PM तो PN तक सारा कुछ चलता है। इस करके सानू बहुत सारे लोग कहते भी यार वड्डे अफसर रोकते क्यों नहीं, जिस ईमानदार अफसर बहुत है, मैनू 2-3 पुलिस वाले ऐसे सिगे, SP साहब सिगे एक, तो वह बड़े ईमानदार सिगे, तो उन्होंने भी कहा भी यार तुहानू, कहते यार सानू तो टिकट नहीं देंदे, सानू टिकट नहीं देंदे, सानू तो यह मतलब ट्रांसफर कर देंदे, साडे मंत्री जिहड़े कोई हैगे ने, चल तू उत्थे, चल तू मेरी गल नहीं मानता, चल फिर तेरी ट्रांसफर करा देना, वह कहते असी तो आप औखे हाँ। फिर यह कहते भी यार ये जेडे कोई एक दूजे लीडर क्यों नहीं एक दूजे कहें भी भाई करप्शन ना करो, मुल्क का माड़ा मोटा सोचो, पंजाब का माड़ा मोटा सोचो। तो उत्थे मैं वो एक गल पहला भी सुनाई सी कि साढ़े चंडीगढ़ की गल है, मुंडे की हूँ तो डैथ हो गई बेचारे की, तो डैडी ने वो 2 विआह कराए हुए हैं, पता बच्चों भी 2 विआह कराए हुए हैं, कितने होर तो एक दूजी कितने होर है, जिदा कई हुंदा कई घर, तो मुंडा कहिंदा भी डैडी मैं फलानी कुड़ी नाल विआह करवाउणा, वह कहिंदे पुत उस कुड़ी नाल मैं तेरा विआह नहीं होण देना, वह कहिंदा भी क्यों नहीं होण देना, कहिंदा उहदे प्योर आ मेरी लगदी है, वह कहिंदा बापू तू तो बोलना, तू तो आप दो कराई बैठा, तू मैनू की रोकेगा। सो यही हाल इन्हां लीडरां दा, यही हाल पुलिस वाले दा, यही हाल अफसरां दा, जिहड़ा कोई दूसरे नूं कहिंदा वह कहिंदा भी तू तो यार चुप ही रह, तू तो मेरे नों घट नहीं, तू मेरे नों 4 रत्तियां वध ही होणा। सिस्टम की हमेशा गल करी दी है, करप्शन जी हमेशा गल करी दी है, एक गल तो थोड़ी जी मैंने लगता डूंगी है, मैनू मेरे मुँह चंगी लगू कि नहीं पता नहीं, भी जो कोई असी मान लो कहते पौड़ियाँ साफ करनिया, पौड़ियाँ सीमेंट वाली डंडे वाली पौड़ी नहीं, उत्थे तो कपड़ा वज जाता गोहा गोहा लग्या हो, सीमेंट वाली पौड़ियाँ बनिया ने पिंड शहर के
ਬਾਹਰਲੇ ਮੁਲਕਾਂ ਦੇ ਵਿੱਚ ਲੱਕੜ ਦੀਆਂ ਹੁੰਦੀਆਂ, ਧੂਣ ਦੀ ਲੋੜ ਨਹੀਂ ਪੈਂਦੀ, ਵੈਕੂਮ ਵੱਜ ਜਾਂਦਾ ਉਹਦੇ 'ਤੇ, ਆਪਣਾ ਕਾਰਪੇਟ ਲੱਗਿਆ ਹੁੰਦਾ। ਪੰਜਾਬ ਦੀ ਗੱਲ ਕਰਦੇ, ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਰਿਵਾਜ਼ ਹੈ ਨਹੀਂ, ਕੋਈ ਮਾੜਾ ਮੋਟਾ ਕਿਸੇ ਘਰਾਂ 'ਚ ਹੋਊਗਾ। ਪੌੜੀਆਂ ਅਸੀਂ ਅਗਰ ਧੋਣੀਆਂ ਤਾਂ ਅਸੀਂ ਥੱਲਿਓਂ ਧੋਣੀਆਂ ਸ਼ੁਰੂ ਕਰ ਦਈਏ, ਅਗਰ ਪੌੜੀਆਂ ਪਹਿਲਾਂ ਪੌੜੀ ਸਾਫ਼ ਕਰਤੀ, ਮੁੜ ਕੇ ਦੂਜੀ ਕਰਤੀ, ਤੀਜੀ ਕਰਤੀ, ਜਦ ਤੱਕ ਉੱਪਰ ਜਾਵਾਂਗੇ ਥੱਲੀਆਂ ਫਿਰ ਨਿਬੜ ਜਾਂਦੀਆਂ। ਫਿਰ ਉਹ ਸਿਆਣੇ ਕਹਿੰਦੇ ਵੀ ਜੇ ਪੌੜੀਆਂ ਧੋਣੀਆਂ, ਭਾਰਤ ਨਾਂ ਦੀ ਪੌੜੀ ਜਿਹੜੀ ਸੀਮੈਂਟ ਦੀ ਹੈ ਧੋਣੀ ਆ, ਅਤੇ ਪਹਿਲਾਂ ਕੋਠੇ 'ਤੇ ਚੜ੍ਹਨਾ ਪਊ, ਕੋਠੇ 'ਤੇ ਚੜ੍ਹ ਕੇ ਪੰਜ ਸੱਤ ਬਾਲਟੀਆਂ ਉੱਪਰੋਂ ਥੱਲੇ ਨੂੰ ਸੁੱਟੋ ਅਤੇ ਥੱਲੇ ਨੂੰ ਸਾਫ਼ ਕਰਦੇ ਆ, ਤਾਂ ਸਾਫ਼ ਹੋਊ। ਮਤਲਬ ਕਹਿਣ ਦਾ, ਕਰਪਸ਼ਨ ਜਿਹੜੀ ਆ ਪਹਿਲਾਂ ਉੱਪਰੋਂ ਖਤਮ ਕਰਨੀ ਪਊ, ਉੱਪਰੋਂ ਖਤਮ ਕਰਦੇ ਕਰਦੇ ਥੱਲੇ ਨੂੰ ਆਵਾਂਗੇ ਤਾਂ ਖਤਮ ਹੋ ਜੂ, ਥੱਲਿਓਂ ਖਤਮ ਸ਼ੁਰੂ ਕਰਦੇ ਜਦ ਤੱਕ ਉੱਪਰ ਪਹੁੰਚਦੇ ਥੱਲੇ ਫਿਰ ਉੱਥੇ ਹਾਲ ਹੋ ਜਾਂਦਾ। ਪਰ ਕਰਪਸ਼ਨ ਦੀ ਗੱਲ ਕਰੀਏ, ਸਿਸਟਮ ਦੀ ਗੱਲ ਅਸੀਂ ਹਮੇਸ਼ਾ ਕਰੀਦੀ ਆ, ਸਰਕਾਰੀ ਚੀਜ਼ ਅਤੇ ਪ੍ਰਾਈਵੇਟ ਚੀਜ਼ ਦੀ ਗੱਲ ਕਰੀਦੀ ਹੈ। ਮੇਰੇ ਖਿਆਲ ਭਾਰਤ ਇੱਕੋ ਇੱਕ ਹੀ ਐਸਾ ਮੁਲਕ ਹੈ ਜਿੱਥੇ ਇਹੋ ਜਿਹਾ ਮਾਹੌਲ ਹੈ। ਬੰਦਾ ਨੌਕਰੀ ਤਾਂ ਭਾਲਦਾ ਸਰਕਾਰੀ, ਸਰਕਾਰੀ ਨੌਕਰੀ ਮਿਲ ਜਾਏ, ਪਰ ਚੀਜ਼ ਕੋਈ ਸਰਕਾਰੀ ਨਹੀਂ ਵਰਤਣੀ ਚਾਹੁੰਦੇ। ਸਰਕਾਰੀ ਸਕੂਲ ਨਾ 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 ਨਾ, ਪੜ੍ਹਾਈ ਨਹੀਂ ਹੁੰਦੀ ਉੱਥੇ। ਅਤੇ ਪ੍ਰਾਈਵੇਟ ਸਰਕਾਰੀ ਹਸਪਤਾਲ ਨਾ ਜੀ ਨਾ, ਉੱਥੇ ਜਾ ਕੇ ਮਰਨਾ, ਮਰੀਜ਼ ਮਾਰਨਾ। ਉੱਥੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਜਦੋਂ ਜਾਂਦਾ ਕੋਈ ਬੰਦਾ, ਜੇ ਕਾਰ 'ਚੋਂ ਉਤਰ ਕੇ, ਕਾਰ 'ਚੋਂ ਉਤਰ ਕੇ ਜਿਹੜਾ ਬੰਦਾ ਡਾਕਟਰ ਨੇ ਦੇਖ ਲਿਆ ਆਇਆ, ਤਾਂ ਡਾਕਟਰ ਨੂੰ ਬਾਹਰੋਂ ਬਾਰੀ ਆਪਣਾ ਕਾਰਡ ਫੜਾ ਦਿੰਦਾ, ਡਾਕਟਰ ਸਾਹਿਬ ਕਿੱਥੇ ਤੁਸੀਂ, ਕਹਿੰਦਾ ਜੀ ਸਰਦਾਰ ਜੀ ਇੱਥੇ ਧੱਕੇ ਖਾਓਗੇ, ਮਸ਼ੀਨਾਂ ਨੂੰ ਜੰਗਾਲ ਲੱਗਿਆ, ਗੱਲ ਨਹੀਂ ਬਾਤ ਨਹੀਂ, ਟੀਕੇ ਟੂਕੇ ਲਾਉਣੇ ਸਾਫ਼ ਨਹੀਂ ਕਰਦੇ, ਆਹ ਮੇਰੇ ਕਲੀਨਿਕ ਦਾ ਨੰਬਰ, ਤੁਸੀਂ ਉੱਥੇ ਆ ਜਾਓ, ਮੈਂ ਤੁਹਾਡਾ ਵਧੀਆ ਇਲਾਜ ਕਰ ਦੂੰਗਾ। ਅਤੇ ਪ੍ਰਾਈਵੇਟ ਹਸਪਤਾਲਾਂ ਜਿੱਥੇ ਕਹਿੰਦੇ ਇਲਾਜ ਹੁੰਦਾ ਬੜਾ, ਉੱਥੇ ਜੇ ਕੋਈ ਜਾਂਦਾ ਮੇਰੇ ਵਰਗਾ, ਕੁੜਤਾ ਪਜਾਮਾ ਪਾਇਆ ਅਤੇ ਮੋਢੇ 'ਤੇ ਸਾਫ਼ਾ ਰੱਖਿਆ, ਅਤੇ ਉਹਨੂੰ ਰਿਸੈਪਸ਼ਨ ਵਾਲੀ ਉਹ ਦੇਖ ਕੇ ਮੋੜ ਦਿੰਦੀ ਆ, ਨੋ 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 ਨੋ, ਆਪ ਸਿਵਲ ਹੋਸਪਿਟਲ ਮੈਂ ਜਾਈਏ, ਆਪਕਾ ਇਲਾਜ ਵਹਾਂ ਪਰ ਹੋਊਗਾ। ਮਤਲਬ ਇਹ ਚੀਜ਼ਾਂ ਭਾਰਤ ਦੇ ਵਿੱਚ ਜਿਹੜੀਆਂ ਹੈਗੀਆਂ, ਇਹਦਾ ਕੀ ਹੱਲ ਹੈ, ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਇਹ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ। ਅਤੇ ਸਵਾਲ ਦੀ ਗੱਲ ਕਰੀਏ ਤਾਂ ਸਵਾਲ ਮੇਰਾ ਇਹੀ ਹੋਏਗਾ ਵੀ ਜੇ ਅਸੀਂ ਸਾਰਾ ਮੁਲਕ ਵਿਗਾੜਤਾ ਕਹਿੰਦੇ ਹਾਂ ਜਾਂ ਮੁਲਕ ਦਾ ਬੇੜਾ ਗਰਕ ਕਰਤਾ ਕਹਿੰਦੇ ਹਾਂ, ਉਹ ਤਾਂ ਵੈਸੇ ਤਾਂ ਸਾਰੀਆਂ ਲਾਈਨ ਪੂਰੀ ਦੀ ਪੂਰੀ ਆ ਗਈ ਸੀ, ਪਰ ਮੈਨੂੰ ਇਹ ਲੱਗਦਾ ਵੀ ਸਭ ਤੋਂ ਵੱਧ ਦੇਸ਼ ਦਾ ਪੱਠਾ ਬਿਠਾਉਣ ਦੇ ਵਿੱਚ ਸਾਡੇ ਉੱਪਰਲੀ ਕਮਿਊਨਿਟੀ ਜਿਹੜੀ ਆ, ਹਮੇਸ਼ਾ ਹੀ ਕੋਈ ਵੀ ਗੱਲ ਹੋਈ ਆ, ਅੱਜ ਦੀ ਗੱਲ ਨਹੀਂ, ਜਿਹੜਾ ਅੱਪਰ ਲੈਵਲ ਹੈਗਾ, ਉੱਪਰਲਾ ਪਾਸਾ, ਜਿਹੜਾ ਉੱਪਰ ਬੈਠਾ ਬੰਦਾ ਕੋਈ ਵੀ ਬੈਠਾ, ਚਾਹੇ ਉਹ ਪ੍ਰਧਾਨ ਮੰਤਰੀ ਚਾਹੇ ਕੁਛ ਵੀ ਆ, ਮੇਨ ਜ਼ਿੰਮੇਵਾਰੀ ਉਹਦੀ ਬਣ ਜਾਂਦੀ ਹੈ, ਉਹ ਚਾਹੇ ਤਾਂ ਕੁਛ ਵੀ ਕਰ ਸਕਦਾ, ਕਾਨੂੰਨ ਲਾਗੂ ਕਰਾ ਸਕਦਾ। ਹੁਣ ਦਿੱਲੀ ਵਿੱਚ ਵੀ ਜਿਹੜਾ ਕੇਸ ਹੋਇਆ, ਉੱਥੇ ਵੀ ਕਹਿੰਦੇ ਜੀ ਹਮੇ ਉੱਪਰ ਸੇ ਹੁਕਮ ਹੈ, ਕੋਈ ਵੀ ਕਾਂਡ ਹੁੰਦਾ, 84 ਦਾ ਕਾਂਡ ਹੋਇਆ, ਕੋਈ ਵੀ ਹਾਦਸਾ ਹੋਇਆ, ਅਤੇ ਉਹ ਪੁਲਿਸ ਵਾਲੇ ਜੇ ਕੋਈ ਸਿਆਣਾ ਬੰਦਾ, ਵੈਸੇ ਦੱਸਦੇ ਨਹੀਂ ਹੈਗੇ, ਕੋਈ ਜਿਹੜੇ ਚੰਗੇ ਬੰਦੇ ਉਹ ਕਹਿੰਦੇ ਜੀ ਅਸੀਂ ਕਰੀਏ, ਸਾਡਾ ਤਾਂ ਬਸ ਨਹੀਂ, ਚੱਲ ਸਾਨੂੰ ਉੱਪਰੋਂ ਹੁਕਮ ਵੀ ਆਹ ਕੰਮ ਤੁਸੀਂ ਕਰਨਾ ਸਾਡੀ ਮਜਬੂਰੀ ਆ। ਈਵਨ ਅਤੇ ਈਵਨ ਸਭ ਤੋਂ ਵੱਡੀ ਗੱਲ ਕਿ 1947 ਦੇ ਵਿੱਚ ਜਦੋਂ ਭਾਰਤ ਤੋਂ ਗੱਡੇ ਸਿਰਾਂ ਦੇ ਗੱਡਿਆਂ ਦੇ ਗੱਡੇ ਉੱਧਰ ਜਾਂਦੇ ਸੀ ਅਤੇ ਉੱਧਰੋਂ ਇੱਧਰ ਆਉਂਦੇ ਸੀ, ਤਾਂ ਉਹ ਕਿਸੇ ਨੇ ਪੁੱਛਿਆ ਭਾਈ ਕਸੂਰ ਤਾਂ ਦੱਸ ਦਿਓ, ਕਾਹਤੋਂ ਮਾਰ ਰਹੇ ਹੋ? ਉਹ ਕਹਿੰਦੇ ਜੀ ਹਮੇ ਨਹੀਂ ਪਤਾ, ਹਮੇ ਤੋਂ ਉੱਪਰ ਸੇ ਹੁਕਮ ਹੈ। ਉੱਪਰੋਂ ਹੁਣ ਕਿਹਦਾ ਹੁਕਮ ਆਪਾਂ ਸਾਰੇ ਸਮਝ ਸਕਦੇ ਹਾਂ, ਜੇ 1947 ਦੀ ਗੱਲ ਕਰੀਏ ਤਾਂ 1947 ਦੇ ਵਿੱਚ ਕਿਹਦਾ ਹੁਕਮ ਹੋ ਸਕਦਾ ਜਿਹੜੇ ਕਿ ਇਹ ਕੰਮ ਉੱਥੇ ਹੋਇਆ? ਅਤੇ ਹੁਣ ਅਸੀਂ ਆ ਜਾਂਗੇ, ਹੁਣ ਜੇ ਸਾਰਾ ਕੁਛ ਹੋ ਰਿਹਾ ਤਾਂ ਹੁਣ ਵੀ ਮੇਰੇ ਖਿਆਲ ਦੇ ਹਿਸਾਬ ਨਾਲ ਜਿਹੜਾ ਉੱਪਰਲਾ ਤਬਕਾ ਹੈਗਾ ਉਹ ਹੀ ਜ਼ਿੰਮੇਵਾਰ ਹੈਗਾ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਅਤੇ ਕਰਾਂਗੇ ਗੱਲਾਂ ਬਾਤਾਂ। ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਜੀ, ਇੱਕ ਵਾਰ ਫਿਰ ਬ੍ਰੇਕ ਤੋਂ ਬਾਅਦ, ਅਤੇ ਗੱਲਬਾਤ ਦਾ ਸਿਲਸਿਲਾ ਉਹੀ ਚੱਲਦਾ ਜੀ ਭਾਰਤ ਬਾਰੇ। ਅਤੇ ਹਮੇਸ਼ਾ ਅਸੀਂ ਗੱਲ ਕਰਦੇ ਹਾਂ ਭਾਰਤ ਦੀ, ਜਦੋਂ ਗੱਲ ਕਰਦੇ ਹਾਂ ਤਾਂ ਮੱਲੋ ਮੱਲੀ ਜਿਹੜੇ ਉੱਥੋਂ ਦਾ ਸਿਸਟਮ ਹੈ, ਉੱਥੋਂ ਦਾ ਲੀਡਰ ਹੈ, ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਉਹ ਜ਼ਿਹਨ ਦੇ ਵਿੱਚ ਆ ਜਾਂਦੀਆਂ। ਚਲੋ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਦਵਿੰਦਰ ਹੋਠੀ ਹੈਗੇ ਨੇ ਮੇਰੇ ਨਾਲ ਫੋਨ ਲਾਈਨ 'ਤੇ, ਅਤੇ ਇਹਨਾਂ ਨਾਲ ਗੱਲ ਕਰਦੇ ਹਾਂ। ਕੋਈ ਕਵਿਤਾ ਇਹਨਾਂ ਦੀ ਜਿਹੜੀ ਹੈਗੀ ਆ, ਦੇਖਦੇ ਹਾਂ ਕੀ ਕਹਿੰਦੇ ਆ ਜੀ। ਵਿਅੰਗ ਜਿਹੜਾ ਹੁੰਦਾ, ਵਿਅੰਗ ਅਕਸਰ ਹੀ ਸਿਸਟਮ 'ਤੇ ਕੀਤਾ ਜਾਂਦਾ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ 'ਤੇ। ਦਵਿੰਦਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ। ਥੈਂਕ ਯੂ ਭਾਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਫੜ ਲਿਆ ਹਾਲ ਚਾਲ, ਬਹੁਤ ਵਧੀਆ। ਸਿਸਟਮ ਨੂੰ ਫੜਨਾ ਬਹੁਤ ਜ਼ਰੂਰੀ ਸੀ, ਬਹੁਤ ਚਿਰ ਹੋ ਗਿਆ ਸਿਸਟਮ ਫੜੇ ਨੂੰ, ਪਰ ਇਹਦੇ ਤੇ ਗੱਲ ਕਰਦੇ ਰਹਿਣਾ ਚਾਹੀਦਾ, ਕਿਉਂਕਿ ਇਹਦੇ ਤੇ ਗੱਲ ਇਸ ਕਰਕੇ ਆ, ਹੁਣ ਜਿੰਨਾ ਕੁਛ ਹੋ ਰਿਹਾ ਭਾਰਤ ਦੇ ਵਿੱਚ, ਉਹ ਵੀ ਸਿਸਟਮ ਦੀ ਫੇਲੀਅਰ ਕਰਕੇ, ਸਿਸਟਮ ਦੀ ਖਰਾਬੀ ਕਰਕੇ ਹੀ ਸਾਰਾ ਕੁਛ ਹੋ ਰਿਹਾ। ਵੀ ਆਕਸੀਜਨ ਨਹੀਂ ਹੈਗੀ ਹਸਪਤਾਲਾਂ 'ਚ, ਬੈੱਡ ਨਹੀਂ ਹੈਗੇ, ਸਮਝ ਨਹੀਂ ਆਉਂਦੀ
है की है उत्थे सानू मिल जाएगा जी बड़े बड़े धार्मिक स्थानों पर अरबा खरबा रुपया लग्या मिल जाएगा किसी मूर्ति ते जिवें सरदार पटेल की मूर्ति 3000 करोड़ रुपया लगा मिल जाएगा पर जो जरूर आम बंदे किसी चीज़ की जरूरत है वह नहीं मिलेगी बड़ा दुख भी होंगे जो पता लगता खबर आदियाँ बड़ा दुख होंगे पर कई बार समझ नहीं पैंती भी यह सिस्टम सच्ची इन्ना खराब है जान बुझ के किया हो करना चाहते हैं लोग उ कुछ नहीं भाजी पता लग रहा बिल्कुल जिवें तुसीं गल कर रहे हो उत्थे धार्मिक स्थानां दे कोल इन्ना पैसा सरकारां दे कोल इन्ना पैसा इधरों उधरों इन्ने फंड कट्ठे हो जांदे आ पर उह जांदे किधर नूं लगदे कित्थे उह चीज़ दी समझ नहीं पैंदी वी मुड़ के लगदे कित्थे इक आ वी मैनूं कहिंदे पुछियो कहिंदे लोकां नूं इंडिया ते कोई गल्लबात होवे तां जिहड़ा 20,000 करोड़ सी वी उह किहनूं किहनूं दित्ता उत्थे मिलिया भारत होना पंजाब सरकार ने भी अपना अकाउंट नंबर लोगों दिता तो भारत सरकार ने भी अकाउंट नंबर लोगों ने दिता सी भाई तुसी इहदे च जो बनदा सरदा जमा कराओ मैं उही कहना भी इहो जिहा किहड़ा देश हो सकदा वैसे आपां थोड़ा हल्का फुल्का रखिए भी इह जिहड़ा सिस्टम है ना भाजी इह कहिंदे चाहे दुनिया दे किसे भी देश दा होवे चाहे किसे राज दा होवे चाहे किसे शहर दा होवे चाहे किसे पिंड दा होवे चाहे किसे घर दा होवे उत्थे कहिंदे भी टक्कर मारनो तो जिंदा ना खुले बंदा कहिंदा लिया मैडम जी मैं ट्राई करके देखदा लो फड़ी मारी जी उन्हें बंदे ने चाबी पाई बूआ खुल गया तो नाल ही उहनूं कहिंदी तैनूं हुण पता लगा लो किदां फड़ी दी आ मतलब अफगानिस्तान तो कोई बंदी आए उत्थे जिवें लीडर आउंदे जांदे मिलन गिलन कितें कोई वार्ता वूर्ता होनी किसी देश दे विच इकट्ठे होए भारत वाले भी गए होर लोकां दे भी आए अफगानिस्तान वाला बंदा जिहड़ा भारत का कोई मंत्री सीगा उहनूं अपनी इंट्रोडक्शन दे रहा हाथ मिला के कह रहा वी मैं अफगानिस्तान का रेल मंत्री हाँ दूजा कहता जी मैं भारत का कानून मंत्री हाँ बाद चो सोचा कहता जी अफगानिस्तान तुम रेल मंत्री किदा अफगानिस्तान तो रेल ही है नहीं तो कहता भारत के कानून मंत्री किदा भारत में कोई कानून ही है नहीं मतलब बड़ा तकड़ा व्यंग बंदे ने उन्हें कसिया जी जी बिल्कुल बिल्कुल व्यंग जिदा सिस्टम के भाजी एक चलना चलता सारा कुछ सिस्टम के नाल ही पर सिस्टम का एक जो बहुत बड़ा हिस्सा प्रभावित करता ना वो हैगी होंगी किसी भी देश की पुलिस बिल्कुल जिन्हें सिस्टम लोगों फोर्स करना होंगे तो पर जे उन्होंने अपना ही सिस्टम खराब हो कहते भी रब ही रखा बिल्कुल मैं पुलिस की गल करदा पर पुलिस की गल तो आप पहलों थोड़ा जा मैं लिखिया दो लैना यह सुनो पुलिस की गल तो पहलों ही जरूरी है अज के समय च खैर हल्के फुलके च कहिंदा सिस्टम ते गल करन नूं करदा नहीं जी पर कीते बिना रह नहीं हुंदा करो दसा की जिहड़े बडरां ते बैठे उह वी अपने ही जी सरकार करदी नहीं परवाह कुट सबरां दे पी हुण दसण लगा मैं जिहड़ी अगली जी गल सिस्टम तों करोना दा कोई निकलिया नहीं हल लखां नहीं करोड़ां विच लुकियां बीमार पर थालियां ते तालियां नूं कहे सरकार हस्पतालां च उत्थे लभदे नहीं बैड पर रिश्वतखोरां दे उत्थे रजदे नहीं ढिड उत्थे सारा कुछ हैगा पर फिर भी कुछ है नहीं जे पैसे नहीं लियाई ते परां हो के बहि नहीं किहड़ा उह देश दसो किहड़ी सरकार आ इस वेले बणी जिहड़ी धरती ते भार आ अपने ही लोगों को मंगती दमेश ना फोना दियां कहिंदी मैनूं पता आ लोकेश ना ਉਹਦੇ ਇਹ ਕੰਮ ਆ ਤੇ ਉਹਦੀ ਇਹੋ ਕਾਰ ਆ ਹੇਰਾ ਫੇਰੀ ਨਾਲ ਜਿਹੜੀ ਬਣੀ ਸਰਕਾਰ ਆ ਆਪਣਾ ਬਚਾਅ ਤੁਸੀਂ ਆਪ ਹੀ ਕਰ ਲਓ ਮੂੰਹ ਫਿਰ ਬੰਨੋ ਥੋੜਾ ਦੂਰ ਦੂਰ ਖੜ ਲਓ ਜੇ ਉਹ ਨਹੀਂ ਹੋ ਰਿਹਾ ਜੇ ਉਹ ਨਹੀਂ ਹੋ ਰਿਹਾ ਟਾਈਮ ਇਹ ਵੀ ਨਹੀਂ ਹੋ ਰਿਹਾ ਨਾ ਪਰ ਇਸ ਵੇਲੇ ਤੁਹਾਨੂੰ ਲੋਕੋ ਬਚਣਾ ਹੀ ਪੈਣਾ ਲੰਘਿਆ ਜੋ ਸਮਾਂ ਦੁਬਾਰਾ ਮੁੜ ਆਉਣਾ ਨਹੀਂ ਮਹੀਨੇ ਕੁ ਤੋਂ ਜ਼ਿਆਦਾ ਤੁਹਾਨੂੰ ਕਿਸੇ ਨੇ ਵੀ ਰੋਣਾ ਨਹੀਂ ਮਹੀਨੇ ਕੁ ਤੋਂ ਜ਼ਿਆਦਾ ਤੁਹਾਨੂੰ ਕਿਸੇ ਨੇ ਵੀ ਰੋਣਾ ਨਹੀਂ ਲੱਗੇ ਭਾਵੇਂ ਕੌੜਾ ਪਰ ਹੈਗਾ ਇਹ ਸੱਚ ਆ ਜਿਹੜੀ ਗੱਲ ਤੁਹਾਨੂੰ ਅੱਜ ਹੋਰ ਕੀ ਰਿਹਾ ਦੱਸਿਆ ਜਿਹੜੀ ਗੱਲ ਤੁਹਾਨੂੰ ਅੱਜ ਹੋਰ ਕੀ ਰਿਹਾ ਦੱਸਿਆ ਸੋ ਆਪਣਾ ਬਚਾਅ ਜਿਹੜਾ ਆਪ ਕਰਨਾ ਖੈਰ ਭਾਜੀ ਮੈਂ ਬਿਲਕੁਲ ਪੁਲਿਸ ਦੀ ਗੱਲ ਵੀ ਲੱਗਦੇ ਹੱਥ ਕਰਦੇ ਹਾਂ ਮੈਂ ਉਦੋਂ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ ਇਹ ਮਤਲਬ ਉਹ ਕੀਤਾ ਜਿੱਦਾਂ ਰੈਪ ਹੁੰਦਾ ਨਾ ਜਿੱਦਾਂ ਉਹ ਖਬਰਾਂ ਜਿਹੀਆਂ ਪੜ੍ਹਦੇ ਹੁੰਦੇ ਆ ਗਾਇਕਾਂ ਦੇ ਵਿਚਾਲੇ
ਗੀਤਾਂ ਦੇ ਵਿੱਚ ਨਹੀਂ ਹੁੰਦਾ ਜਿਹੜਾ ਗੱਲਾਂ ਹੀ ਕਰਦੇ ਹੁੰਦੇ ਕੁਛ ਵੀ ਜਿਹੜੇ ਪਾਸੋਂ ਮਰਜ਼ੀ ਵਿਅੰਗ ਆਪਾਂ ਤਾਂ ਲਿਆਂਦਾ ਆ ਜੋ ਆਏ ਦਵਾਏ ਹੋ ਰਿਹਾ ਕਿਸੇ ਵੀ ਤਰ੍ਹਾਂ ਲੈ ਲਓ ਮਨ ਗੱਲ ਆ ਵੀ ਸੁਨੇਹਾ ਪਹੁੰਚਣਾ ਚਾਹੀਦਾ ਜਿਹੜਾ ਵੀ ਸੌਖੇ ਤਰੀਕੇ ਨਾਲ ਸਮਝ ਪੈ ਜਾਣਾ ਜੀ ਰੈਪ ਦੀ ਟਰਾਈ ਕੀਤੀ ਸੀ ਕਹਿੰਦਾ ਵੀ ਬੁੱਢੇ ਬਾਰੇ ਬੁੱਢੇ ਦਾ ਹੁਣ ਝਾਟਾ ਪੁੱਟੂਗੀ ਬੁੱਢੇ ਬਾਰੇ ਬੁੱਢੇ ਦਾ ਹੁਣ ਝਾਟਾ ਪੁੱਟੂਗੀ ਜੇ ਨਾ ਸੁਧਰਿਆ ਸਿਸਟਮ ਵਰਦੀ ਏਦੇ ਲੁੱਟੂਗੀ ਕੁੱਟੂਗੀ ਕਿ ਲੁੱਟੂਗੀ ਬੈਲਟ ਬਿਨਾ ਨਾ ਬੈਠੀ ਅੱਗੇ ਪਿੱਛੇ ਕਾਰਾਂ ਚ ਫੇਰ ਨਾ ਅੱਖੀ ਪਤਾ ਨੀ ਲੱਗਿਆ ਨਵੇਂ ਕਾਨੂੰਨਾਂ ਦਾ ਹੁਣ ਬੰਦਿਆਂ ਵਾਂਗ ਚਲਾਵੀ ਖਿਆਲਾ ਛੱਡਦੇ ਫੋਨਾਂ ਦਾ ਪਰ ਕੌਣ ਬਚਾਊ ਧੱਕੇ ਤੋਂ ਜਿਹੜਾ ਪੁਲਿਸ ਨੇ ਕਰਨਾ ਆ ਹਜ਼ਾਰ ਦਾ ਦੱਸ ਕੇ ਚਲਾਨ 500 ਕੈਸ਼ ਹੀ ਫੜਨਾ ਆ ਜੇ ਕੀਤੀ ਤੂੰ ਚੂੰ ਚੂੰ ਢਾ ਕੇ ਉੱਥੇ ਹੀ ਕੁੱਟੂਗੀ ਜੇ ਨਾ ਸੁਧਰਿਆ ਸਿਸਟਮ ਵਰਦੀ ਏਦਾਂ ਲੁੱਟੂਗੀ ਕਹਿੰਦਾ ਹੁਣ ਥਾਣੇਦਾਰਾਂ ਦੇ ਢਿੱਡਾਂ 'ਚ ਕਾਫੀ ਵਾਧਾ ਹੋਊਗਾ ਜੇ ਗੱਡੀ ਚਲਾਉਣ ਵੇਲੇ ਤੇਰਾ ਕੁਛ ਖਾਧਾ ਹੋਊਗਾ ਧੱਕੇ ਖਿਲਾਫ਼ ਕਿਸੇ ਨੂੰ ਕੁਛ ਕਹਿਣ ਵੀ ਦੇਣਾ ਨੀ ਜੇਬਾਂ ਤੁਹਾਡੀਆਂ 'ਚ ਪੈਸਾ ਹੁਣ ਕੋਈ ਰਹਿਣ ਨੀ ਦੇਣਾ ਨੀ ਹੁਣ ਗਾਂਹ ਤੋਂ ਹੋਊ ਚਲਾਨ ਕਹਿੰਦਾ ਗਾਂਹ ਤੋਂ ਹੋਊ ਚਲਾਨ ਛਿੱਕਾਂ ਤੇ ਖੰਘਾਂ ਦਾ ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੋਇਆ ਕਰੂ ਚਲਾਨ ਹੁਣ ਛਿੱਕਾਂ ਤੇ ਖੰਘਾਂ ਦਾ ਕਹਿੰਦਾ ਇਹ ਵੀ ਇਹ ਕਿਤੇ ਵੀ ਕੁਛ ਕਰ ਸਕਦੇ ਪਤਾ ਕੁਛ ਨੀ ਨੰਗਾ ਦਾ ਹੋਇਆ ਕਰੂ ਚਲਾਨ ਛਿੱਕਾਂ ਤੇ ਖੰਘਾਂ ਦਾ ਕਦੇ ਵੀ ਕੁਛ ਕਰ ਸਕਦੇ ਪਤਾ ਕੁਛ ਨੀ ਨੰਗਾ ਦਾ ਜੇ ਤੂੰ ਉੱਠਿਆ ਤਾਂ ਤਾਂ ਫੜ ਕੇ ਥੱਲੇ ਸੁੱਟੂਗੀ ਜੇ ਨਾ ਸੁਧਰਿਆ ਸਿਸਟਮ ਵਰਦੀ ਏਦਾਂ ਲੁੱਟੂਗੀ ਕਹਿੰਦਾ ਹੁਣ ਤੇਰੇ ਹੀ ਸਿਰ ਤੋਂ ਲੱਗਣਾ ਪੱਥਰ ਸਾਹਿਬ ਦੀ ਕੋਠੀ ਦਾ ਮਾਝਾ ਹੁਣ ਤੇਰੇ ਸਿਰ ਤੋਂ ਲੱਗਣਾ ਪੱਥਰ ਸਾਹਿਬ ਦੀ ਕੋਠੀ ਦਾ ਕਰੀ ਨਾ ਜਮਾਂ ਯਕੀਨ ਤੂੰ ਭਾਵੇਂ ਦਵਿੰਦਰ ਹੋਠੀ ਦਾ ਦੇਖ ਕੇ ਲੱਗਾ ਨਾਕਾ ਇਧਰੋਂ ਉਧਰੋਂ ਲੰਘ ਜਾਵੀ ਕਹਿੰਦਾ ਭਰੇ ਯਾਰ ਦੇ ਸਰਦੇ ਮਿੱਤਰਾਂ ਐਵੇਂ ਨਾ ਡੰਗ ਖਾਵੀ ਹੁਣ ਪਹਿਲਾਂ ਵਾਲੀ ਗੱਲ ਨੀ ਕਾਕਾ ਵਿੱਚ ਹਜ਼ਾਰਾਂ ਦੇ ਜੇਬ ਤੇਰੀ ਨੂੰ ਲੁੱਟ ਕੇ ਭਰਨੇ ਢਿੱਡ ਸਰਕਾਰਾਂ ਦੇ ਕਹਿੰਦਾ ਕਾਲੇ ਰੰਗ ਦਾ ਗੋਰੇ ਰੰਗ ਦਾ ਜੇ ਬਿਸ਼ਕ ਢਿੱਡੀ ਮੋਟੀ ਦਾ ਕਿਸੇ ਵੀ ਚੀਜ਼ ਦਾ ਚਲਾਨ ਕਹਿੰਦਾ ਕਾਲੇ ਰੰਗ ਦਾ ਗੋਰੇ ਰੰਗ ਦਾ ਨਾਲੇ ਤੇਰੀ ਢਿੱਡੀ ਮੋਟੀ ਦਾ ਹੁਣ ਕੱਟਿਆ ਜਾਊ ਚਲਾਨ ਬੇਬੇ ਦੇ ਹੱਥ 'ਚ ਬੜੀ ਫੋਟੀ ਦਾ ਜਿੱਥੋਂ ਵੀ ਮੁੱਛ ਹੋਇਆ ਤੈਨੂੰ ਉੱਥੋਂ ਹੀ ਮੁੱਛੂਗੀ ਜੇ ਨਾ ਸੁਧਰਿਆ ਸਿਸਟਮ ਵਰਦੀ ਏਦਾਂ ਲੁੱਟੂਗੀ ਨਾ ਸੁਧਰਿਆ ਸਿਸਟਮ ਵਰਦੀ ਏਦਾਂ ਲੁੱਟੂਗੀ ਵਾਹ ਜੀ ਵਾਹ ਵਾਹ ਜੀ ਵਾਹ ਇਹ ਇੱਕ ਪੁਲਿਸ ਵਾਲੇ ਦਾ ਵੈਸੇ ਚਲੋ ਇਹਦੇ 'ਚ ਪੁਲਿਸ ਵਾਲੇ ਦਾ ਜਿਹੜਾ ਆਪਣਾ ਤਰਕ ਹੈਗਾ ਇੱਕ ਖਬਰ ਆਈ ਸੀਗੀ ਕਿ ਇੱਕ ਆਈ ਜੀ ਕੋਲੋਂ ਇਹਦੇ ਸਾਊਥ ਦੀ ਗੱਲ ਸ਼ਾਇਦ ਮਹਾਰਾਸ਼ਟਰ 'ਚ ਕਿਤੋਂ ਦੀ ਉੱਥੋਂ ਦਾ ਜਿਹੜਾ ਮੰਤਰੀ ਸੀ ਉਹ 100 ਕਰੋੜ ਮਹੀਨਾ ਮੰਗਦਾ ਸੀ 100 ਕਰੋੜ ਮਹੀਨਾ ਤਾਂ ਮੈਨੂੰ ਇਕੱਠਾ ਕਰਕੇ ਦੇਣਾ ਮੰਤਰੀ ਮੰਗਦਾ ਸੀ ਮੰਤਰੀ ਪੁਲਿਸ ਵਾਲਿਆਂ ਨੂੰ ਤੂੰ 100 ਕਰੋੜ ਇਕੱਠਾ ਕਰਕੇ ਦੇਣਾ ਮੈਨੂੰ ਪੁਲਿਸ ਨੇ ਉਹਨੇ ਸ਼ਰੇਆਮ ਫਿਰ ਖਬਰ ਇਹ ਲਵਾਈ ਸੀ ਅਖਬਾਰ ਦੇ ਵਿੱਚ ਅਤੇ ਇੱਥੇ ਜੇ ਅਸੀਂ ਗੱਲ ਕਰੀਏ ਸਾਡੇ ਵੀ ਵਾਹ ਵਾਸਤਾ ਕਾਫੀ ਰਿਹਾ ਪੁਲਿਸ ਦੀ ਗੱਲ ਕਰ ਲਈਏ ਚਾਹੇ ਅਸੀਂ ਤਹਿਸੀਲਦਾਰਾਂ ਦੀ ਪਟਵਾਰੀ ਦੀ ਗੱਲ ਕਰ ਲਈਏ ਉਹ ਕਹਿੰਦੇ ਵੀ ਜਦੋਂ ਸਾਨੂੰ ਉਹ ਕਹਿੰਦੇ ਵੀ ਤੁਸੀਂ ਭਾਈ 5 ਲੱਖ ਰੁਪਈਆ ਸਾਨੂੰ ਮਹੀਨਾ ਜਾਂ 10 ਲੱਖ ਸਾਨੂੰ ਤੁਸੀਂ ਆਪਣੇ ਏਰੀਏ 'ਚੋਂ ਕਰਕੇ ਸਾਡਾ ਲੋਕਲ ਲੀਡਰ ਕਹਿੰਦਾ ਮੈਨੂੰ ਦੇਣਾ ਫਿਰ ਕੀ ਕਹਿੰਦਾ ਅਸੀਂ ਕਰਦੇ ਵੀ ਜਿੱਥੇ 5 ਇਕੱਠਾ ਕਰਨਾ ਉੱਥੇ 7-8 ਕਰ ਲਈਦਾ ਫਿਰ ਮਾੜਾ ਮੋਟਾ ਸਾਡਾ ਵੀ ਸਰ ਜਾਂਦਾ ਕਹਿੰਦਾ ਹੋਰ ਬੇਸ਼ਰਮੀ ਹੋ ਗਏ ਪਰ ਭਾਜੀ ਉਹ ਤੇ ਗੱਲ ਠੀਕ ਹੈ ਜਿਹੜਾ 100 ਕਰੋੜ ਵਾਲਾ ਕੰਮ ਆ ਇਸ ਹਿਸਾਬ ਦੇ ਨਾਲ ਤੇ ਮੰਨ ਕੇ ਸਾਲਕ ਦੇ ਵਿੱਚ ਪੂਰੇ ਰਾਜ ਦੇ ਲੋਕੀ ਲੁੱਟੇ ਜਾਣਗੇ ਨਹੀਂ ਬਿਲਕੁਲ ਮੈਂ ਡਿਟੇਲ ਜਿਹੜੀ ਖਬਰ ਮੇਰੇ ਕੋਲ ਪਈ ਸੀ ਮੈਂ ਅੱਜ ਹੁਣ ਕੱਢਣੀ ਭੁੱਲ ਗਿਆ ਉਹਦਾ ਡਿਟੇਲ ਖਬਰ ਦੀ ਪਈ ਸੀਗੀ ਮਤਲਬ ਮੁੱਖ ਦੀ ਗੱਲ ਇਹ ਹੈ ਕਿ ਜਿਹੜੇ ਇਮਾਨਦਾਰ ਲੋਕ ਵੀ ਨੇ ਇੱਕ ਤੁਹਾਨੂੰ ਯਾਦ ਹੋਏਗਾ ਅਨੰਦਪੁਰ ਸਾਹਿਬ ਦੇ SDM ਨੇ ਖੁਦਕੁਸ਼ੀ ਕੀਤੀ ਸੀ ਇਸ ਕਰਕੇ ਕਿ ਉਹਨੂੰ ਕਹਿੰਦੇ ਸੀ 20 ਲੱਖ ਰੁਪਈਆ ਇਕੱਠਾ ਕਰਕੇ ਦੇ ਮੁੱਖ ਮੰਤਰੀ ਸਾਹਿਬ ਦੀ ਰੈਲੀ ਕਰਨੀ ਇੱਥੇ ਉਹਦਾ ਕੋਈ ਪਤਾ ਨਹੀਂ ਮਤਲਬ ਮੁੱਖ ਦੀ ਗੱਲ ਅਸੀਂ ਕਹਿੰਦੇ ਹਾਂ ਸਿਸਟਮ ਦੀ ਗੱਲ ਕਰਦੇ ਹਾਂ ਅਸੀਂ ਥਰਡੇ ਲੈਵਲ ਦੀ ਗੱਲ ਕਰਦੇ ਹਾਂ ਕਈ ਵਾਰ ਥਰਡੇ ਲੈਵਲ ਦਾ ਵਸ ਨਹੀਂ ਚੱਲਦਾ ਹੁੰਦਾ ਉਹਨਾਂ ਨੂੰ ਫੋਰਸ ਕੀਤਾ ਜਾਂਦਾ ਜਾਂ ਤੇ ਫਿਰ ਛੱਡ ਕੇ ਦੌੜਨ ਤੇ ਜਾਂ ਫਿਰ ਜਿੱਦਾਂ ਉਹ ਕਹਿੰਦੇ ਉਦਾਂ ਕਰਨ ਤੇ ਨਾਲ ਫਿਰ ਆਪ ਵੀ ਉਸ ਗੰਦੇ ਚੱਕਰ ਦੇ ਵਿੱਚ ਕਰਦੇ ਹਨ ਤੇ ਇੱਕ ਇਹ ਹੈਗਾ ਡਾਇਲੌਗ ਘੜਿਆ ਘੜਾਇਆ ਕਹਿ ਲਓ ਚਾਹੇ ਅਸਲੀਅਤ ਕਹਿ ਲਓ ਵੀ ਕੋਈ ਵੀ ਕੁਛ ਹੋਇਆ ਤੇ ਉੱਤੋਂ ਜਿਹੜੇ ਇਮਾਨਦਾਰ ਪੁਲਿਸ ਅਫਸਰ ਉਹ ਦੱਸਦੇ ਨੇ ਜੀ ਸਾਡਾ ਵਸ ਨਹੀਂ ਚੱਲ ਰਿਹਾ ਇਹ ਉੱਪਰੋਂ ਹੁਕਮ ਹੈ ਬਿਲਕੁਲ ਤੁਸੀਂ ਪਹਿਲਾਂ ਵੀ ਗੱਲ ਕੀਤੀ ਉੱਪਰੋਂ ਹੁਕਮ ਗੱਲ ਇਹ ਹੈ ਭਾਜੀ ਵੀ ਕਈ ਵਾਰੀ ਕਹਿੰਦੇ ਹੁੰਦੇ ਵੀ ਬੰਦਾ ਕੰਮ ਕਰਨਾ ਵੀ ਚਾਹੁੰਦਾ ਉਹਨੂੰ ਕਰਨ ਨਹੀਂ ਦਿੰਦੇ ਹਾਂ ਇਹ ਸਾਡੇ ਕਰਨ ਨਹੀਂ ਦਿੰਦੇ ਜੇ ਕੋਈ ਜੇ ਕੋਈ ਕਹਿੰਦਾ ਵੀ ਮੈਂ ਇਮਾਨਦਾਰੀ ਨਾਲ ਕੰਮ ਕਰਨ ਨੂੰ ਮੈਂ ਚੋਰ ਫੜ ਲੂੰ ਡਾਕੂ ਫੜ ਲੂੰ ਲਟੇਰੇ ਫੜ ਲੂੰ ਉੱਪਰ ਵਾਲੇ ਕਹਿੰਦੇ ਇਹਨਾਂ ਦੇ ਕੋਲੋਂ ਤਾਂ ਸਾਨੂੰ ਮਹੀਨਾ ਆਉਂਦਾ
ਬਿਲਕੁਲ ਬਿਲਕੁਲ ਜੀ, ਇਹੀ ਸਿਸਟਮ ਦੀ ਅਸੀਂ ਗੱਲ ਕਰਦੇ ਆ। ਸਾਰਾ ਕੁਝ ਹੁਣ ਜਿਹੜੇ ਹਾਲਾਤ ਨੇ ਉਹ ਵੀ ਇਸੇ ਸਿਸਟਮ ਦੇ ਵਿੱਚ ਆ ਗਿਆ। ਬਹੁਤ ਸਾਰੇ ਮੁਲਕਾਂ ਨੇ ਏਦੋਂ ਵੱਡੀ ਸ਼ਰਮ ਦੀ ਗੱਲ ਕੀ ਹੋਊਗੀ, ਤੇ ਕਈਆਂ ਨੇ ਤਾਂ ਕਹਿਤਾ ਜੀ ਸਾਡਾ ਕੋਈ ਬੰਦਾ, ਸਾਡਾ ਸਿਟੀਜ਼ਨ ਵੀ ਇੰਡੀਆ ਗਿਆ ਹੋਇਆ, ਨਿਊਜ਼ੀਲੈਂਡ ਨੇ ਕਿਹਾ ਸਿਟੀਜ਼ਨ ਵੀ ਸਾਡਾ ਇੰਡੀਆ ਕੋਈ ਗਿਆ ਹੋਇਆ ਤੇ ਉਹ ਵਾਪਸ ਨਹੀਂ ਆਉਣਾ। ਭਾਈ ਉੱਥੇ ਹੀ ਰਹੋ ਜਦ ਤੱਕ ਮਾਹੌਲ ਠੀਕ ਨਹੀਂ ਹੁੰਦਾ, ਔਰ ਪੰਗਾ ਪੈਣਾ ਪਰ ਜਦ ਤੱਕ ਤਾਂ ਸ਼ਾਇਦ ਠੀਕ ਹੋਜੂ। ਜਿਹੜੇ IPL ਚੱਲ ਰਹੇ ਉਹ 'ਚ ਕਾਫੀ ਖਿਡਾਰੀ ਨਿਊਜ਼ੀਲੈਂਡ ਦੇ ਹੈਗੇ। ਭਾਜੀ ਬਾਕੀ ਤੇ ਜਿਹੜੀਆਂ ਗੱਲਾਂ ਬਰੀਕੀ ਦੀਆਂ ਗੱਲਾਂ ਜਾਂ ਲੁਕਵੀਆਂ ਗੱਲਾਂ ਕਈ ਵਾਰੀ ਆਮ ਇਨਸਾਨ ਨੂੰ ਸਮਝ ਨਹੀਂ ਪੈਂਦੀਆਂ, ਆਪਾਂ ਨੂੰ ਪੈਂਦੀਆਂ ਨੇ, ਪਰ ਇੱਕ ਸਿੱਧੀ ਸਿੱਧੀ ਗੱਲ ਹੈ ਤੇ ਜਿੱਦਾਂ ਜੇ ਭਾਰਤ ਦੇ ਕੋਲ ਆਪਣਾ ਸਾਰਾ ਸਮਾਨ ਨਫ ਨਹੀਂ ਸੀ, ਦਵਾਈਆਂ ਨਫ ਨਹੀਂ ਸੀ, ਆਕਸੀਜਨ ਨਫ ਨਹੀਂ ਸੀਗੀ, ਤਾਂ ਬਾਹਰ ਕਾਹਦੇ ਵੇਚਣੀ ਸ਼ੁਰੂ ਕਰਤੀ ਉਹਨਾਂ ਨੇ? ਇਹ ਤਾਂ ਆਮ ਬੰਦਾ ਵੀ ਜਾਣਨਾ ਚਾਹੁੰਦਾ, ਇੱਕ ਮੋਟਾ ਜਿਹਾ ਸਵਾਲ ਹੈ ਹਰ ਬੰਦੇ ਦੇ ਪੱਲੇ ਪੈਂਦਾ, ਹਨਾ, ਵਿੱਚ ਉਹ ਕਹਿ ਦੇਣਗੇ ਇੱਦਾਂ ਹੋ ਗਈ, ਇੱਦਾਂ ਹੋ ਗਈ, ਉੱਧਰੋਂ ਪੈਸਾ ਆ ਗਿਆ, ਆਹ ਕਰ ਲਈ, ਸਾਈਨ ਕੀਤੇ ਸੀ, ਹਨਾ, ਕੰਟਰੈਕਟ ਕੀਤੇ, ਪਰ ਜਿਹੜੇ ਹੁਣ ਇਹ ਆ ਵੀ ਤੁਹਾਡੇ ਕੋਲ ਆਪਣੀਆਂ ਦਵਾਈਆਂ ਪੂਰੀਆਂ ਨਹੀਂ ਹੋਈਆਂ, ਆਪਣੇ ਆਕਸੀਜਨ, ਕੋਰੋਨਾ ਵੀ ਬਾਹਰ ਭੇਜੀ ਉਹਨਾਂ ਨੇ, ਕੋਰੋਨਾ ਦੀ ਦਵਾਈ ਬਾਹਰ ਭੇਜੀ ਆ, ਹਾਂਜੀ, ਕੋਰੋਨਾ ਦੀ ਦਵਾਈ ਬਾਹਰ ਭੇਜੀ ਆ, ਔਰ ਸੀਰਮ ਕੰਪਨੀ ਜਿਹੜੀ ਹੈਗੀ ਉਹਨੇ ਆਪਣੇ ਰੇਟ ਵਧਾਤੇ ਉੱਥੇ ਅੱਜ। ਜੀ ਜੀ ਜੀ, ਮੈਂ ਸੁਣਿਆ ਵੀ ਕੋਈ, ਮੈਂ ਇਹ ਵੀ ਖਬਰ ਸੁਣੀ ਆ ਕਿ ਪ੍ਰਾਈਵੇਟ ਹੁਣ ਜਿਹੜੇ ਆ ਲੋਕ ਆ ਜੀ, ਉਹਨਾਂ ਨੂੰ ਠੇਕਾ ਦੇ ਦਿੱਤਾ ਪ੍ਰਾਈਵੇਟ ਕੰਪਨੀਆਂ ਨੂੰ, ਤੁਸੀਂ ਆਪਣੇ ਹਿਸਾਬ ਨਾਲ ਹੈਂਡਲ ਕਰੋ, ਵੀ ਸਾਡੇ ਹੱਥ ਖੜੇ ਆ, ਉਹ ਹੁਣ ਕਹਿੰਦੇ ਜੇ 15,000 ਦਾ ਇੱਕ ਟੀਕਾ ਲੱਗਣਾ ਪਰ 3-3 ਟੀਕੇ ਲਵਾਉਣੇ ਪੈਣੇ ਆ। ਇੱਥੇ ਰੱਖ ਤੇ ਆਮ ਜਨਤਾ, ਹੁਣ ਆਮ ਜਨਤਾ ਕਿੱਥੇ ਖੜੀ ਹੈ ਤੇ ਦੱਸੋ ਕੀ ਕਰੂਗੀ। ਬਿਲਕੁਲ, ਹਰ ਕੋਈ ਬੰਦਾ 15,000 ਦੇ ਹਿਸਾਬ ਨਾਲ 3 ਟੀਕੇ ਲਵਾਉਣ ਦੇ ਉੱਥੇ ਯੋਗ ਹੈਗਾ। ਬਹੁਤ ਮਾੜਾ ਹਾਲ, ਬਹੁਤ ਮਾੜਾ ਹਾਲ। ਚਲੋ ਦਵਿੰਦਰ, ਬਹੁਤ ਧੰਨਵਾਦ ਤੁਹਾਡਾ। ਵੈਸੇ ਅਸੀਂ ਜੇ ਗੱਲ ਕਰੀਏ ਤਾਂ ਸਾਰਾ ਕੁਛ ਵੀ ਨਹੀਂ ਉੱਥੇ ਸਹੀ, ਮਿਲਾਵਟ ਦੀ ਗੱਲ ਕਰ ਲਈਏ, ਚਾਹੇ ਕਰਪਸ਼ਨ ਦੀ ਗੱਲ ਕਰ ਲਈਏ, ਚਾਹੇ ਸਿਸਟਮ ਦੀ ਗੱਲ ਕਰ ਲਈਏ, ਚਾਹੇ ਕੋਈ ਅਦਾਰਿਆਂ ਦੀ ਗੱਲ ਕਰ ਲਈਏ, ਬਿਲਕੁਲ। ਚਲੋ ਮਿਹਰਬਾਨੀ, ਥੈਂਕ ਯੂ ਭਾਜੀ, ਬਹੁਤ ਮਿਹਰਬਾਨੀ। ਨਾਲ ਨਾਲੇ ਕਾਲ ਲੈ ਲੈਣੇ, ਫਿਰ ਉਸ ਤੋਂ ਬ੍ਰੇਕ ਲਾ ਲਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਮਨਜੀਤ ਸਿੰਘ ਜੀ, ਕਾਫੀ ਦੇਰ ਦੇ ਹੋਲਡ ਆ। ਜੀ ਸਤਿ ਸ਼੍ਰੀ ਅਕਾਲ ਜੀ, ਗੁਰਤਾਰ ਸਿੰਘ ਜੀ। ਜੀ ਜੀ ਜੀ, ਹੋਰ ਸੁਣਾਓ, ਠੀਕ ਹੋ ਜੀ? ਕੀ ਮਾਹੌਲ ਆ ਜੀ ਤੁਹਾਡੇ ਫਿਰ? ਹੁਣ ਇੱਧਰ ਤਾਂ ਠੀਕ ਆ, ਤੇ ਇੰਡੀਆ ਦਾ ਮਾੜਾ ਹਾਲ ਆ। ਇੰਡੀਆ ਦਾ ਬਹੁਤ ਮਾੜਾ ਹਾਲ ਹੈ ਜੀ। ਅਸੀਂ ਕਿੰਨਾ ਕੁ ਜ਼ਿੰਮੇਵਾਰ ਠਹਿਰਾਉਣਾ ਜੀ ਇਸ ਸਾਰੇ ਕਾਸੇ ਪਿੱਛੇ? ਅਸੀਂ ਸਰਕਾਰਾਂ ਨੂੰ, ਚਾਹੇ ਉਹ ਸਟੇਟ ਦੀ ਹੈ, ਚਾਹੇ ਉਹ ਸਰਕਾਰ ਸੈਂਟਰ ਦੀ ਹੈ। ਇਹ ਤਾਂ ਸੈਂਟਰ ਦੀ ਸਰਕਾਰ ਤੋਂ ਲਾ ਲਾ, ਮੈਂ ਪਿਛਲੇ ਵੀ ਕਈ ਗੱਲ ਹੋਈ ਵੀ ਕਹਿੰਦੇ, ਉਹ ਕਹਿੰਦੇ ਕੈਨੇਡਾ ਸਭ ਤੋਂ ਜ਼ਿਆਦਾ ਟੀਕਾ ਜਿਹੜਾ ਇੰਡੀਆ ਤੋਂ ਆਇਆ ਉਹ ਕੋਰੋਨਾ ਦਾ ਲੱਗ ਰਿਹਾ ਜੀ। ਤੇ ਇੰਡੀਆ ਮੈਂ ਦੇਖਿਓ ਸਾਈਨ ਲੱਗੇ ਹੋਆ ਇੱਥੇ ਆਪਣੇ ਪਾ ਰਹੇ ਆ, ਉੱਥੋਂ ਆਊਟ ਆਫ ਸਟਾਕ ਸਾਡੇ ਕੋਲ ਵੈਕਸੀਨ ਹੈ ਹੀ ਨਹੀਂ। ਇਹੀ ਮਨਜੀਤ ਸਿੰਘ ਜੀ, ਸਮਝ ਨਹੀਂ ਆ ਰਹੀ ਗੱਲ। ਪਰ ਜਿਹੜੀ ਹੁਣ ਅਸੀਂ ਹਾਲਾਤ ਉੱਥੇ ਨਜ਼ਰ ਆ ਰਹੇ ਆ ਜਾਂ ਬਣਾਏ ਜਾ ਰਹੇ ਆ ਕਿ ਆਕਸੀਜਨ ਹੈ ਨਹੀਂ ਹੈ, ਹਸਪਤਾਲ ਦੇ ਵਿੱਚ ਬੈੱਡ ਹੈ ਨਹੀਂ ਹੈ, ਦਵਾਈਆਂ ਹੈ ਨਹੀਂ ਹੈ, ਇਸ ਸਾਰੇ ਕਰ ਕਾਸੇ ਵਾਸਤੇ ਆਮ ਲੋਕ ਵੀ ਜ਼ਿੰਮੇਵਾਰ ਆ ਕਿ ਸਿਰਫ ਸਰਕਾਰਾਂ? ਇਹ ਤਾਂ ਸਰਕਾਰਾਂ ਹੀ ਆ ਵੀ, ਉਹਨਾਂ ਨੂੰ ਇਹ ਨਹੀਂ ਚਾਹੀਦਾ ਵੀ ਤੁਸੀਂ ਆਪਣਾ ਇੰਤਜ਼ਾਮ ਰੱਖੋ। ਨਹੀਂ ਉਹ ਪਹਿਲਾਂ ਸੀ, ਹੁਣ ਤਾਂ ਇਹ ਆ ਵੀ ਭਾਰਤ ਤੋਂ ਜਿਹੜਾ ਕੀ ਆਉਂਦਾ ਉਹ ਕੋਰੋਨਾ ਲੈ ਕੇ ਆ ਰਿਹਾ। ਹਾਂਜੀ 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 ਹਾਂਜੀ, ਚਲੋ ਜੀ, ਪਰਮਾਤਮਾ ਭਲੀ ਕਰੇ, ਪਰ ਸਿਸਟਮ 'ਤੇ ਜ਼ਰੂਰ ਦੁੱਖ ਹੁੰਦਾ। ਔਰ ਸਾਡੇ ਅਸੀਂ ਜਿੰਨੇ ਲੋਕਾਂ ਨੂੰ ਵੀ ਮਿਲੇ, ਅਸੀਂ ਹੁਣ ਟੂਰ 'ਤੇ ਗਏ ਸੀ ਮਿਡ ਵੈਸਟ ਦੇ ਵਿੱਚ, ਜਿੰਨੇ ਵੀ ਮਿਲੇ ਜੀ, ਉਹ ਕਹਿੰਦੇ ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਸਾਡੀ ਕਿਸਮਤ ਦੇ ਵਿੱਚ ਇਸ ਇੰਨੇ ਵਧੀਆ ਸਿਸਟਮ ਵਾਲੇ ਮੁਲਕ ਲਿਖੇ ਸੀ। ਅਸੀਂ ਚਾਹੁੰਦੇ ਹੋਏ ਵੀ ਅਸੀਂ ਆਪਦਾ ਪੰਜਾਬ ਦਾ ਭਲਾ ਚਾਹੁੰਦੇ ਹਾਂ, ਪੰਜਾਬ ਦੀ ਬਿਹਤਰੀ ਚਾਹੁੰਦੇ ਹਾਂ, ਚਾਹੁੰਦੇ ਹੋਏ ਵੀ ਉੱਥੇ ਡਰਦੇ ਨਹੀਂ ਜਾਂਦੇ ਵੀ ਉੱਥੇ ਜਾਂਦਿਆਂ ਨੂੰ ਪਤਾ ਨਹੀਂ ਕਿਹਨੇ ਕੀ ਕਰ ਦੇਣਾ ਅਤੇ ਕੀ ਕਰਾ ਦੇਣਾ। ਹਾਂਜੀ ਹਾਂਜੀ, ਉੱਥੇ ਤਾਂ ਬਹੁਤ ਬੁਰੇ ਹਾਲ ਆ ਅੱਜ ਕੱਲ੍ਹ। ਅੱਜ ਕੱਲ੍ਹ ਤਾਂ ਜੇ ਐਡਵਾਈਸ ਵੀ ਕਰਾ ਦੇ, ਜੇ ਕਿਸੇ ਦਾ ਕੋਈ ਦੂਸਰਾ ਵੀ ਇੰਡੀਆ ਪਾਸ ਹੋਣ ਨਾ ਹੀ ਜਾਵੇ, ਇਹ ਅਮਰੀਕਨ ਸਿਟੀਜ਼ਨ ਨੂੰ ਤਾਂ ਵੈਸੇ ਹੀ ਕਰਤਾ ਜੀ, ਅਮਰੀਕਨ ਕਰਤਾ, ਇੰਡੀਅਨ ਜਿਹੜਾ ਅਮਰੀਕਨ ਪਾਸਪੋਰਟ ਵਾਲਾ ਜਾ ਹੀ ਨਹੀਂ ਸਕਦਾ ਅਮਰੀਕਾ ਤੋਂ ਬਾਹਰ। ਹਾਂਜੀ ਹਾਂਜੀ ਹਾਂਜੀ, ਦੂਜਾ ਜੇ ਚੱਲ ਗਿਆ ਉਹਨਾਂ ਨੇ ਆਉਣ ਨਹੀਂ ਦੇਣਾ, ਇਹ ਵੀ ਗੱਲ ਨਾਲ। ਹਾਂ ਜੇ ਚੱਲ ਗਿਆ ਉੱਥੇ ਆਉਣ ਨਹੀਂ ਦੇਣਾ, ਤਾਂ ਫਿਰ ਉਹ ਬਸ ਗਿਆ, ਇਹ ਤੋਂ ਆਪਣੇ ਬੰਦੇ ਬਿਲਕੁਲ ਜੀ ਬਿਲਕੁਲ। ਔਰ ਮਸੀਂ ਹਾਲਾਤ ਸੁਧਰਨ ਲੱਗੇ ਆ, ਕਿਤੇ ਫਿਰ ਇੱਧਰਲੇ ਮੁਲਕਾਂ ਦੇ ਵਿੱਚ ਵੀ ਉਹ ਨਾ ਹੋ ਜਾਣ, ਅਤੇ ਕਾਫੀ ਹਾਲਾਤ ਸੁਧਰ ਰਹੇ ਨੇ ਅਮਰੀਕਾ ਦੇ ਵਿੱਚ। ਹਾਂਜੀ ਹਾਂਜੀ, ਭਲੀ ਕਰੇ ਇੱਥੇ, ਮਾੜਾ ਜਿਹਾ ਹੁਣ ਸਹੀ ਕੰਮ ਹੋਣ ਲੱਗਾ ਤੇ ਹੁਣ ਸਹੀ ਰਹੇ। ਮਿਹਰਬਾਨੀ ਜੀ ਮਨਜੀਤ ਸਿੰਘ ਜੀ, ਬਹੁਤ ਧੰਨਵਾਦ ਜੀ। ਨਾਲ ਨਾਲ ਇੱਕ ਬ੍ਰੇਕ ਲੈਂਦੇ ਜੀ,
ਬ੍ਰੇਕ ਤੋਂ ਬਾਅਦ ਫਿਰ ਅਸੀਂ ਹਾਜ਼ਰ ਹੁੰਦੇ ਹਾਂ ਅਤੇ ਨਾਲ ਦੀ ਨਾਲ ਬ੍ਰੇਕ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਗੱਲ ਤਾਂ ਅਸਲ ਦੇ ਵਿੱਚ ਉਹੀ ਗੱਲ ਹੈ ਜਿਹੜੀਆਂ ਅਸੀਂ ਬੜੇ ਲੰਬੇ ਸਮੇਂ ਤੋਂ ਕਰਦੇ ਆ ਰਹੇ, ਲੰਬੇ ਸਮੇਂ ਤੋਂ ਵੀ ਕੀ ਕੈਸਟਾਂ ਦੇ ਜ਼ਮਾਨੇ ਤੋਂ ਜਿਹੜੀਆਂ ਅਸੀਂ ਗੱਲਾਂ ਕਰਦੇ ਆ ਰਹੇ ਹਾਂ, ਉਹੀ ਗੱਲਾਂ ਨਹੀਂ ਮੁੱਕਦੀਆਂ, ਉਹੀ ਹਾਲਾਤ ਨਹੀਂ ਸੁਧਰਦੇ, ਉਹੀ ਸਿਸਟਮ ਜਿਹੜਾ ਉਹ ਨਹੀਂ ਬਦਲਦਾ। ਸੋ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਹਾਜ਼ਰ ਹੁੰਦੇ ਫਿਰ ਜਸਟ ਪੰਜਾਬੀ। ਹਾਜ਼ਰ ਜੀ, ਇੱਕ ਵਾਰ ਫਿਰ ਬ੍ਰੇਕ ਤੋਂ ਬਾਅਦ ਅਤੇ ਤੁਹਾਡੇ ਨਾਲ ਗੱਲਾਂ ਬਾਤਾਂ ਸਿਲਸਿਲਾ ਜਿਹੜਾ ਸ਼ੁਰੂ ਹੋ ਚੁੱਕਾ, ਫਿਰ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਮੁੱਖ ਦੀ ਗੱਲ ਤਾਂ ਇਹ ਹੈ, ਭਾਰਤ ਦੀ ਅਸੀਂ ਗੱਲ ਕਰੀਏ ਅਤੇ ਸਮਝ ਨਹੀਂ ਆਉਂਦੀ ਵੀ ਕਿਹੜੀ ਚੀਜ਼ ਦੀ ਗੱਲ ਕਰੀਏ ਅਤੇ ਕਿਹੜੀ ਨਾ ਕਰੀਏ। ਰਿਸ਼ਵਤਖੋਰੀ ਦੀ ਅਸੀਂ ਹਮੇਸ਼ਾ ਗੱਲ ਕਰੀ ਦੀ ਹੈ, ਮਿਲਾਵਟ ਦੀ ਜੇ ਗੱਲ ਕਰੀਏ ਉਹਦੇ 'ਚ ਵੀ ਇਹ ਕਿਹਾ ਜਾਂਦਾ ਜੀ ਜਿੱਥੇ ਹੁੰਦੀ ਹੈ ਮਿਲਾਵਟ, ਜਾਂ ਪੂਰੇ ਭਾਰਤ ਦੀ ਕਿਸੇ ਵੀ ਕੰਮ ਦੀ ਗੱਲ ਕਰ ਲਈਏ, ਨਸ਼ਿਆਂ ਦੀ ਗੱਲ ਕਰ ਲਈਏ, ਕੋਈ ਵੀ ਗੱਲ ਕਰ ਲਈਏ, ਤਾਂ ਉੱਥੋਂ ਲੱਗਦਾ ਇਹੀ ਹੈ ਕਿ ਜਿੰਨੀ ਦੇਰ ਲੀਡਰਾਂ ਦਾ ਸਿਰ 'ਤੇ ਹੱਥ ਰਹਿੰਦਾ, ਕਹਿਣ ਤੋਂ ਭਾਵ ਜਿੰਨੀ ਦੇਰ ਉਹ ਪੈਸਾ ਪੂਸਾ ਦੇਈ ਜਾਂਦੇ ਤਾਂ ਉਨੀ ਦੇਰ ਤਾਂ ਉਹਦਾ ਕੰਮ ਚੱਲੀ ਜਾਂਦਾ, ਅਤੇ ਜਦੋਂ ਫਿਰ ਅਗਲਾ ਬੰਦਾ ਮੁੱਕਰ ਕਹਿ ਦਿੰਦਾ ਵੀ ਮੈਂ ਨਹੀਂ ਦੇਣੇ ਜਾਂ ਘੱਟ ਦੇਣੇ ਆ, ਤੁਸੀਂ ਜ਼ਿਆਦਾ ਲੈਂਦੇ ਹੋ, ਤਾਂ ਉਦੋਂ ਫਿਰ ਬੰਦਾ ਉਹ ਫੜਿਆ ਜਾਂਦਾ, ਉਦੋਂ ਹੀ ਫੜਿਆ ਜਾਂਦਾ, ਪਹਿਲਾਂ ਨਹੀਂ ਫੜ ਹੁੰਦਾ। ਸੋ ਇਹ ਚੀਜ਼ਾਂ ਭਾਰਤ ਦੇ ਨਾਲ ਜੁੜੀਆਂ ਹੋਈਆਂ ਨੇ। ਕੀ ਵਿਚਾਰ ਨੇ ਤੁਹਾਡੇ ਧੀਰ ਸਾਹਿਬ ਨੇ ਸਾਡੇ ਨਾਲ ਫੋਨ 'ਤੇ? ਜੀ ਸਰਦਾਰ ਗੁਰਮੇਲ ਸਿੰਘ ਜੀ, ਧੀਰ ਸਾਹਿਬ ਸਵਾਗਤ ਹੈ ਜੀ। ਜੀ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ, ਅਤੇ ਮੇਰੇ ਪਿਆਰੇ ਪਿਆਰੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਬਹੁਤ ਬਹੁਤ ਕੱਲ੍ਹ ਆਪਣੀ ਗੱਲ ਨਹੀਂ ਹੋ ਸਕੀ ਅਤੇ ਅਤੇ ਹਾਂਜੀ, ਕੀ ਵਿਚਾਰ ਨੇ ਜੀ ਇਹ? ਖਾਸ ਤੌਰ 'ਤੇ ਅਸੀਂ ਅੱਜ ਦੇ ਜਿਹੜਾ ਹਾਲਾਤ ਹੈ ਉਹਨਾਂ ਦੀ ਗੱਲ ਕਰ ਰਹੇ, ਇਹਦੇ ਪਿੱਛੇ ਜ਼ਿੰਮੇਵਾਰੀਆਂ ਕਿਹਦੀਆਂ ਨੇ ਅਤੇ ਕੌਣ ਜ਼ਿੰਮੇਵਾਰੀਆਂ ਤੋਂ ਭੱਜ ਰਿਹਾ? ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਚਾਹੇ ਕਈ ਲੋਕ ਮੇਰੇ ਨਾਲ ਨਹੀਂ ਸਹਿਮਤ ਹੋਣਗੇ, ਪਰ ਇਹ ਸੱਚਾਈ ਆ। ਜੇ 2 ਹਫ਼ਤੇ ਲਈ ਅੰਗਰੇਜ਼ਾਂ ਦਾ ਰਾਜ ਉੱਥੇ ਲਾਗੂ ਕੀਤਾ ਜਾਵੇ ਨਾ, 2 ਹਫ਼ਤੇ ਦੇ ਵਿੱਚ ਵਿੱਚ ਅੰਗਰੇਜ਼ ਸਾਰੇ ਸਿਸਟਮ ਠੀਕ ਕਰ ਦੇਣਗੇ। ਕਿਉਂਕਿ ਉਹਨਾਂ ਦੇ ਵਿੱਚ ਕੀ ਹੁੰਦਾ ਸੀ ਕਿ ਜ਼ਿਲ੍ਹੇ ਦੇ 2 ਵੱਡੇ ਅਫਸਰ, ਇੱਕ DC ਤੇ ਇੱਕ DSP ਅੰਗਰੇਜ਼ ਹੁੰਦੇ ਸੀ ਜੀ, ਔਰ ਸਾਰੇ ਜ਼ਿਲ੍ਹੇ ਨੂੰ ਖਿੱਚ ਕੇ ਰੱਖਦੇ ਸੀ। ਹਾਂਜੀ ਹਾਂਜੀ, ਨਹੀਂ ਮੈਂ ਸੋਰੀ ਤੁਹਾਡੀ ਗੱਲ ਕੱਟਦਾ ਧੀਰ ਸਾਹਿਬ, ਪੰਜਾਬ ਦੇ ਵਿੱਚ ਵੀ ਐਸੇ ਅਫਸਰ ਹੈਗੇ ਨੇ, ਐਸੇ DC ਹੈਗੇ ਨੇ ਜਿਹੜੇ ਜਿੱਥੇ ਵੀ ਰਹੇ ਨੇ ਉਹਨਾਂ ਨੇ ਉੱਥੇ ਕੋਈ ਕ੍ਰਾਈਮ ਨਹੀਂ ਹੋਣ ਦਿੱਤਾ, ਉੱਥੇ ਸਾਰਾ ਕੁਝ ਸਹੀ ਰੱਖਿਆ, ਪਰ ਉਹਨਾਂ ਨੂੰ ਟਿਕਣ ਨਹੀਂ ਦਿੱਤਾ ਗਿਆ। ਇੱਕ ਮੈਂ ਕ੍ਰਿਸ਼ਨ ਕੁਮਾਰ ਦੀ ਹਮੇਸ਼ਾ ਗੱਲ ਕਰਦਾ ਹੁੰਦਾ, ਕਾਹਨ ਸਿੰਘ ਪੰਨੂ ਦੀ ਗੱਲ ਕਰਦਾ ਹੁੰਦਾ। ਹਾਂਜੀ ਹਾਂਜੀ ਹਾਂਜੀ, ਅਤੇ ਪ੍ਰੋਬਲਮ ਉੱਥੇ ਇਹ ਆ ਕਿ ਉੱਥੇ ਤਾਂ ਟੌਪ 'ਤੇ ਹੀ ਸਾਰੇ ਵਿਗੜੇ ਹੋਏ ਨੇ। ਇਹ ਤਾਂ ਅੰਗਰੇਜ਼ ਤਾਂ ਤੁਹਾਨੂੰ ਪਤਾ ਵੀ ਇੱਕ ਵੀ ਪੈਸਾ ਰਿਸ਼ਵਤਾਂ ਨਹੀਂ ਸੀ ਲੈਂਦੇ, ਨਾ ਕਿਸੇ ਨੂੰ ਲੈਣ ਦਿੰਦੇ ਸੀ, ਨਾ ਆਪ ਖਾਂਦੇ ਸੀ, ਜਿਵੇਂ ਇਹਨਾਂ ਦੇਸ਼ਾਂ ਦੇ ਵਿੱਚ। ਮੈਂ ਆਪਣੀ ਚੰਗੀ ਜੀ ਸਾਰੀ ਜ਼ਿੰਦਗੀ ਇਸ ਮੁਲਕ ਦੇ ਵਿੱਚ ਲਗਾਤੀ, ਕਦੇ ਕਿਸੇ ਮਹਿਕਮੇ ਨੂੰ ਇੱਕ ਵੀ ਪੈਸਾ ਨਹੀਂ ਦਿੱਤਾ, ਘਰੋਂ ਟੈਲੀਫੋਨ ਕਰੀ ਦਾ ਕੰਮ ਹੋ ਜਾਂਦੇ ਨੇ। ਜੇ ਮਿਨਿਸਟਰੀ ਆਫ ਟਰਾਂਸਪੋਰਟ ਜਾ ਕੇ ਆਪਣੀ ਗੱਡੀ ਦਾ ਸਟਿੱਕਰ ਵਗੈਰਾ ਲੈਣਾ, ਉਹ ਕਹਿੰਦੇ ਨੇ ਫੀਸ ਜਮ੍ਹਾਂ ਕਰਾ ਦਿਓ, ਤੁਹਾਡਾ 3 ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਲਾਇਸੈਂਸ ਆ ਜਾਊਗਾ, ਔਰ 2 ਹਫ਼ਤੇ ਦੇ ਵਿੱਚ ਵਿੱਚ ਆ ਜਾਂਦਾ। ਇਸੇ ਤਰ੍ਹਾਂ ਹੀ ਪਾਸਪੋਰਟ, ਉੱਥੇ ਤਾਂ ਪਾਸਪੋਰਟਾਂ ਦੇ ਦਫ਼ਤਰਾਂ ਵਿੱਚ ਕਿੰਨੇ ਧੱਕੇ ਖਲਾਉਂਦੇ ਨੇ, ਅਤੇ ਜੇ ਕੋਈ ਲਾਇਸੈਂਸ ਲੈਣਾ ਕਿੰਨੇ ਧੱਕੇ ਖਲਾਉਂਦੇ ਨੇ ਜੀ। ਹਾਂਜੀ, ਅਤੇ ਤੁਸੀਂ ਦੇਖੋ, ਮੈਂ ਪਰਸੋਂ ਇੱਥੇ ਇੱਕ ਰੇਡੀਓ 'ਤੇ ਗੱਲ ਕੀਤੀ ਸੀ ਜੀ, ਕਈ ਲੋਕਾਂ ਨੂੰ ਗੁੱਸਾ ਲੱਗਿਆ, ਪਰ ਹੈ ਸੱਚਾਈ ਸੀ ਇਹ ਜੀ। ਕਿਹੜੀ ਮੈਂ ਗੱਲ ਆਖੀ ਜੀ, ਬਈ ਜੇ ਇੰਡੀਆ ਦੇ ਲੀਡਰਾਂ ਨੂੰ ਕੋਈ ਪਰਵਾਹ ਨਹੀਂ ਦੁਨੀਆਂ ਦਾ, ਉਹ ਦੁਨੀਆ ਦੀ, ਉਹਨਾਂ ਨੂੰ ਤਾਂ ਆਪਣੇ ਇਲੈਕਸ਼ਨ ਜਿੱਤਣ ਦੀ ਆ, ਕੁਰਸੀਆਂ ਜਿੱਤਣ ਦੀ ਆ, ਜੇ ਉੱਥੇ 10-20 ਮਿਲੀਅਨ ਬੰਦਾ ਮਰ ਵੀ ਜਾਏ ਨਾ, ਉਹ ਕੋਈ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਆਪਣੀਆਂ ਗੱਡੀਆਂ ਚਾਹੀਦੀਆਂ ਨੇ, ਆਪਣਾ ਪ੍ਰਾਈਮ ਮਿਨਿਸਟਰ ਚਾਹੀਦਾ, ਆਪਣੀਆਂ ਪਾਰਟੀਆਂ ਜਿੱਤਣੀਆਂ ਚਾਹੀਦੀਆਂ ਨੇ। ਸਾਡੇ ਇਹਨਾਂ ਮੁਲਕਾਂ ਦੇ ਵਿੱਚ ਸਾਡਾ ਆਪਣਾ ਇੰਨਾ ਤਜਰਬਾ, ਅਸੀਂ ਵੋਟਾਂ ਹੀ ਪਾਉਂਦੇ ਹਾਂ। ਮੈਂ ਇੱਕ ਵਾਰੀ ਮੈਂ ਵੀ ਇਲੈਕਸ਼ਨ ਲੜੀ ਸੀ, ਮੇਰਾ ਵੀ ਤਜਰਬਾ। ਹਾਂਜੀ, ਅਤੇ ਇੱਥੇ ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਦੇਖਦੇ ਹਾਂ ਜੀ, ਹਾਂਜੀ, ਲੋਕਾਂ ਦੀਆਂ ਜਾਨਾਂ ਦੇਖਦੇ ਹਾਂ, ਅਸੀਂ ਵੋਟਾਂ ਨਹੀਂ ਗਿਣਦੇ। ਸਾਡੇ ਜਿਹੜੇ ਪੋਲੀਟੀਕਲ ਲੀਡਰ ਨੇ ਕੈਨੇਡਾ ਦੇ ਵਿੱਚ, ਜਦੋਂ ਦਾ ਇਹ ਬਿਮਾਰੀ ਸ਼ੁਰੂ ਹੋਈ ਆ, ਕੈਨੇਡਾ ਦੀਆਂ 3 ਲੈਵਲ ਦੀਆਂ ਸਰਕਾਰਾਂ, ਕੈਨੇਡਾ ਲੈਵਲ 'ਤੇ, ਪ੍ਰੋਵਿੰਸ ਦੇ ਲੈਵਲ 'ਤੇ ਅਤੇ ਮਿਊਂਸੀਪਲ ਲੈਵਲ 'ਤੇ, ਸਾਰੀਆਂ ਡਾਕਟਰਾਂ ਦੀਆਂ ਸਲਾਹਾਂ ਨਾਲ ਚੱਲਦੀਆਂ ਨੇ। ਅੱਛਾ ਜੀ, ਹਾਂਜੀ, ਹੁਣ ਉੱਥੇ ਦਾ ਡਾਕਟਰ ਵੀ ਬੇਈਮਾਨ। ਮੈਂ ਤਾਂ ਅੱਛਾ, ਹੁਣ ਤੁਹਾਨੂੰ ਮੈਂ ਦੱਸਦਾ, ਅੱਜ ਹੁਣ ਤੋਂ 10 ਮਿੰਟ ਨੂੰ 11:30 ਵਜੇ ਕੈਨੇਡੀਅਨ ਟਾਈਮ ਦੇ ਮੁਤਾਬਕ
ਪਾਕਿਸਤਾਨ ਤੇ ਇੰਡੀਆ ਦੀਆਂ ਸਾਰੀਆਂ ਫਲਾਈਟਾਂ ਬੰਦ। ਹਾਂਜੀ ਹਾਂਜੀ, ਕੈਨੇਡਾ ਨੇ ਕਰਤੀਆਂ, ਅਮਰੀਕਾ ਨੇ ਕੀਤਾ ਸਿਰਫ ਇਹਨਾਂ ਕਿ ਸਿਟੀਜ਼ਨ ਨਹੀਂ ਜਾ ਸਕਦਾ ਤੇ। ਹਾਂਜੀ, ਫਲਾਈਟਾਂ ਬੰਦ ਕਰਤੇ 30 ਦਿਨ ਬਾਅਦ ਤੁਹਾਡੇ ਕੋਈ ਨਹੀਂ, ਕੋਈ ਨਾ ਕੋਈ ਦਰੋਂ ਆਸਾ ਨਾ ਜਾ ਸਕਦਾ। ਗੱਲ ਕੀ ਸੀ ਕਿ ਉੱਥੇ ਸਾਰਾ ਸਿਸਟਮ ਵਿਗੜ ਗਿਆ। 1500 ਰੁਪਈਆ ਦੇ ਕੇ ਡਾਕਟਰਾਂ ਨੂੰ ਕਰੋਨਾ ਦੀਆਂ ਨੈਗੇਟਿਵ ਰਿਪੋਰਟਾਂ ਲੈਂਦੇ ਰਹੇ, ਇੱਥੇ ਆ ਕੇ ਫੜੇ ਗਿਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਕੈਨੇਡਾ ਵਿੱਚ ਤਾਂ ਰਿਸ਼ਵਤ ਨਹੀਂ ਚੱਲਦੀ। ਜਾਂ ਇੱਥੇ ਏਅਰਪੋਰਟ 'ਤੇ ਆਏ, ਉਹਨਾਂ ਨੇ ਇੱਥੇ ਸਾਡੇ ਆਫੀਸ਼ੀਅਲ ਨੇ ਏਅਰਪੋਰਟ ਵਾਲਿਆਂ ਨੇ ਚੈੱਕ ਕੀਤੀਆਂ ਕਿ ਉਹ ਗਲਤ ਰਿਪੋਰਟਾਂ ਸੀ ਜੀ। ਹਾਂਜੀ, ਅਤੇ ਫਿਰ ਅਗਲੇ ਨੇ ਚੁੱਕੇ ਪਿੱਛੇ ਮੋੜ 'ਤੇ ਕਈ ਸਟੂਡੈਂਟ ਵੀ ਸੀ। ਲਾਗੂ ਕਰਾਉਣ ਵਾਲੇ ਕਰਪਟ ਨੇ ਚੰਡੀਗੜ੍ਹ ਦੇ ਵਿੱਚ, ਇਹਨਾਂ ਚੀਜ਼ਾਂ ਦਾ ਬਹੁਤ ਘੱਟ ਹੈਗਾ। ਇਸ ਤਰ੍ਹਾਂ ਦਾ ਮੈਂ ਚੰਡੀਗੜ੍ਹ ਰਿਹਾ ਬਹੁਤ ਦੇਰ, ਚੰਡੀਗੜ੍ਹ ਤੁਹਾਨੂੰ ਇਹ ਚੀਜ਼ ਨਹੀਂ ਮਿਲੇਗੀ। ਅੱਛਾ, ਤੀਰਥ ਸਾਹਿਬ ਨੇ ਇੱਕ ਹੋਰ ਸਵਾਲ ਸਾਡੇ ਦਰਸ਼ਕਾਂ ਵਾਸਤੇ ਤੁਹਾਨੂੰ ਪੁੱਛਣਾ ਚਾਹੁੰਦਾ। ਜਿਹੜੇ ਹੁਣ ਪਾਕਿਸਤਾਨ ਤੋਂ ਆਇਆ ਜਥਾ ਜੀ ਅਤੇ ਵਾਪਸ ਆਏ ਨੇ ਪਾਕਿਸਤਾਨ ਤੋਂ ਆਪਣੇ ਆਹ ਵਿਸਾਖੀ ਦਾ ਦਿਹਾੜਾ ਮਨਾ ਕੇ, ਉਹਨਾਂ ਦੇ ਵਿੱਚੋਂ 100 ਕਰੋਨਾ ਪੋਜ਼ੀਟਿਵ ਪਾਏ ਗਏ ਨੇ ਅਤੇ ਉਹ ਬਹੁਤ ਦੁਖੀ ਨੇ ਇੱਥੇ ਅੰਮ੍ਰਿਤਸਰ ਵੀ। ਇਹ ਤਾਂ ਕਹਿੰਦੇ ਵੀ ਸਾਨੂੰ ਤੰਗ ਬਹੁਤ ਕੀਤਾ ਜਾ ਰਿਹਾ, ਉਹਦਾ ਕੀ ਕਾਰਨ ਹੋ ਸਕਦਾ? ਕੀ ਲੋਕਾਂ ਦੇ ਦਿਮਾਗ ਨਹੀਂ ਕੰਮ ਕਰਦੇ ਜੀ? ਅਸੀਂ ਇਹ ਜੇ ਧਾਰਮਿਕ ਸਮਾਗਮ ਕਰਦੇ ਹਾਂ ਵੀ ਜੇ ਤੁਹਾਡੀ ਜ਼ਿੰਦਗੀ ਨਾ ਰਹੀ ਤੁਸੀਂ ਕੀ ਕਰੋਗੇ? ਜੇ ਐਤਕੀ ਨਾ ਜਾਵੋ ਅਗਲੇ ਸਾਲ ਚਲੇ ਜਾਓਗੇ ਜਦੋਂ ਬਿਮਾਰੀ ਹਟ ਗਈ। ਬਿਲਕੁਲ, ਇਹ ਵੀ ਗੱਲ ਹੈਗੀ। ਦੂਜਾ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਹੈ ਕੁਛ ਨਹੀਂ, ਸਾਨੂੰ ਧੱਕੇ ਨਾਲ ਕੀਤਾ ਜਾ ਰਿਹਾ, ਇਹੋ ਜਿਹੀ ਗੱਲ ਲੱਗਦੀ ਕੋਈ? ਦੇਖੋ, ਪਾਕਿਸਤਾਨ ਵਾਲੇ ਤਾਂ ਉਹਨਾਂ ਨੇ ਤਾਂ ਉਧਰ ਤਾਂ ਜੋ ਕੁਛ ਵੀ ਹੋਇਆ ਉਧਰ ਵੀ ਉਹਨਾਂ ਨੇ ਬੰਦ ਕਰਤਾ। ਪਾਕਿਸਤਾਨ ਨੇ ਵੀ ਬਹੁਤ ਹੈ ਪਾਕਿਸਤਾਨ ਦੇ ਵਿੱਚ ਵੀ। ਸੋ ਆ ਤੁਹਾਡੀ ਗੱਲ ਮੈਂ ਸਮਝਦਾ ਕਿ ਬਿਲਕੁਲ ਦਰੁਸਤ ਹੈ ਪਹਿਲੇ ਵਾਲੀ, ਉਹ ਪੋਜ਼ੀਟਿਵ ਹੈ ਨਹੀਂ ਹੈ ਧੱਕੇ ਨਾਲ ਬਣਾ ਨਹੀਂ ਬਣਾ, ਇਦੋਂ ਪਹਿਲਾਂ ਜਿਹੜੀ ਗੱਲ ਹੈਗੀ ਆ ਉਹ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਤੁਸੀਂ ਕਹੀ ਹੈ ਕਿ ਸਾਨੂੰ ਅਵੋਇਡ ਕਰਨਾ ਚਾਹੀਦਾ ਸੀ। ਮੇਰੇ ਖਿਆਲ 700-800 ਲੋਕਾਂ ਦਾ ਜਥਾ ਸੀਗਾ ਜਿਸ ਤੋਂ 100 ਪੋਜ਼ੀਟਿਵ ਆਏ ਨੇ। ਕੁੰਭ ਦਾ ਮੇਲਾ ਇੱਕ ਮਹੀਨਾ ਚੱਲਦਾ, ਸਾਡੇ ਇੱਥੇ ਸਾਰੇ ਅਸੀਂ ਨਗਰ ਕੀਰਤਨ ਕੈਂਸਲ ਕੀਤੇ ਨੇ, ਗੁਰਦੁਆਰਿਆਂ ਦੇ ਪ੍ਰੋਗਰਾਮ ਕੈਂਸਲ ਕੀਤੇ ਨੇ ਕਿਉਂਕਿ ਡੰਡਾ ਵਾ, ਕਿਉਂਕਿ ਇੱਥੇ ਤਾਂ ਗੌਰਮੈਂਟ ਨੇ 10,000 ਦਾ ਫਾਈਨ ਕਰ ਦੇਣਾ। ਉੱਥੇ ਉਹ ਪ੍ਰਾਈਮ ਮਿਨਿਸਟਰ ਬੋਲ ਰਿਹਾ ਬੰਗਾਲ ਦੇ ਵਿੱਚ ਇਲੈਕਸ਼ਨ 'ਚ, ਦੇਖੀਏ ਕਿਤਨੀ ਬੜੀ ਤਾਦਾਦ ਮੇਂ ਲੋਕ ਆਏ ਹੈ। ਮੈਂ ਕਿਹਾ ਸ਼ਾਬਾਸ਼, ਕੱਲ੍ਹ ਨੂੰ ਅੱਧੇ ਇਲਾਕੇ ਬਿਮਾਰ ਪਏ ਹੋਣਗੇ, ਜੇ ਬਿਮਾਰ ਪਏ ਹੋਣਗੇ ਤੈਨੂੰ ਵੋਟਾਂ ਪਾਉਣ ਕੌਣ ਜਾਊਗਾ ਫਿਰ? ਇੱਕ ਚਲੋ ਮਜ਼ਾਕ ਦੀ ਗੱਲ ਹੈ, ਮੈਂ ਤੁਹਾਡੇ ਨਾਲ ਵਿਦਾ ਲੈਣ ਤੋਂ ਪਹਿਲਾਂ ਕਰਦਾ ਗੱਲ। ਕਹਿੰਦੇ ਵੀ ਜਿਹੜੇ ਕੁੰਭ ਦੇ ਮੇਲੇ 'ਚ ਜੇ ਕਰੋਨਾ ਚਲੇ ਗਿਆ ਫਿਰ ਉੱਥੇ ਲੋਕਾਂ ਜਿਹੜੇ ਲੋਕਾਂ ਨੂੰ ਹੋਏਗਾ ਕਰੋਨਾ ਤੇ ਉਹਨਾਂ ਨੂੰ ਫਿਰ ਬਾਹਲੀ, ਕਿਉਂਕਿ ਬਾਅਦ 'ਚ ਵੀ ਬੰਦਾ ਉੱਥੇ ਹੀ ਜਾਂਦਾ ਪੂਰਾ ਹੋਣ ਤੋਂ ਬਾਅਦ ਤੇ ਉਹ ਉੱਥੇ ਪਹੁੰਚੇ ਹੀ ਹੋਏ ਆ। ਚਲੋ ਮਿਹਰਬਾਨੀ ਤੁਹਾਡੀ ਕਾਲ ਕਰਨ ਲਈ, ਬਹੁਤ ਮਿਹਰਬਾਨੀ। ਵਾਕਈ ਚਲੋ ਵੈਸੇ ਹੀ ਗੱਲ ਕੀਤੀ ਵੀ ਕਰੋਨਾ ਹਰਦੁਆਰੀ ਕਹਿੰਦੇ ਜਾਂਦਾ ਬੰਦਾ ਅਖੀਰ 'ਤੇ ਵੀ ਜ਼ਿੰਦਗੀ ਰਹੀ ਤਾਂ ਵਾਰ ਵਾਰ ਮਿਲਾਂਗੇ, ਨਹੀਂ ਤਾਂ ਪੱਕਾ ਹਰਦੁਆਰ ਮਿਲਾਂਗੇ। ਹੁਣ ਤਾਂ ਚਲੋ ਅਸੀਂ ਪੰਜਾਬ ਦੀ ਗੱਲ ਕਰ ਲਈਏ ਤਾਂ ਕੀਰਤਪੁਰ ਸਾਹਿਬ ਵੀ ਜਾਂਦੇ, ਪਰ ਹਰਦੁਆਰ ਦਾ ਨਾਮ ਇੱਕ ਐਸਾ ਕਿ ਅਖੀਰੀ ਜਿਹੜੇ ਆ ਬੰਦੇ ਨੇ ਹਰਦੁਆਰ ਹੀ ਜਾਣਾ। ਸੋ ਜਿਹੜੇ ਕੁੰਭ 'ਤੇ ਮੇਲੇ ਗਏ ਨੇ ਉਹ ਤਾਂ ਵਿਚਾਰੇ ਪਹਿਲਾਂ ਹੀ ਉੱਥੇ ਪਹੁੰਚੇ ਹੋਏ ਨੇ। ਚਲੋ ਪਰਮਾਤਮਾ ਭਲੀ ਕਰੇ ਜੀ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ, ਦੇਖਦੇ ਰਹੋ ਜਸਟ। ਹਾਜ਼ਰ ਹਾਂ ਜੀ, ਸਮਾਂ ਬਿਲਕੁਲ ਥੋੜ੍ਹਾ ਪਰ ਫਿਰ ਵੀ ਇੱਕ ਅੱਧੀ ਕਾਲ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਅਨਾਊਂਸਮੈਂਟ ਜਿਹੜੀ ਉਹ ਕਰਨੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਜੀ ਸਤਿ ਸ਼੍ਰੀ ਅਕਾਲ ਸਰ, ਕੌਣ ਬੋਲਦੇ ਜੀ? ਮੈਂ ਬਖਸ਼ੀਸ਼ ਸਿੰਘ ਬੋਲਦਾ ਜੀ। ਜੀ ਸਾਹਿਬ, ਬਖਸ਼ੀਸ਼ ਸਿੰਘ ਜੀ ਕੈਲੀਫੋਰਨੀਆ ਤੋਂ ਜੀ, ਅਜੋਜੇ ਤੋਂ, ਰੋਜ਼ਵੈਲ ਤੋਂ। ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਮੈਂ ਸਿਸਟਮ ਬਾਰੇ ਹੀ ਕਹਿਣਾ ਜੀ, ਸਿਸਟਮ ਬਹੁਤ ਖਰਾਬ ਹੈ ਉੱਥੇ। ਉਹ ਕੋਈ ਗਈ ਸੀ ਜਨਾਨੀ ਵਿਚਾਰੀ ਪੁਲਿਸ ਵਾਲਿਆਂ ਦੇ, ਹਾਂਜੀ, ਤੇ ਉਹਨਾਂ ਨੂੰ ਉਹਨੂੰ ਕਹਿੰਦੀ ਆ ਜੀ, ਮੈਨੂੰ ਸਿਆਣੇ ਨੇ ਕਿਸੇ ਨੇ ਦੱਸਿਆ ਵਾ ਵੀ ਕਿਉਂ ਪੁਲਿਸ ਵਾਲਿਆਂ ਨੂੰ ਰੋਟੀ ਪਾਣੀ ਚੰਗਾ ਖਵਾ, ਤੇ ਤੇਰਾ ਜਿਹੜਾ ਨਾ ਸਿਆਣੇ ਨੇ ਦੱਸਿਆ ਵੀ ਤੇਰਾ ਕੰਮ ਹੋ ਜੂਗਾ। ਅੱਛਾ ਜੀ, ਤੇ ਉਹਨੇ ਅੱਗੋਂ ਗਿਆ ਵੀ ਬਿਜਲੀ 'ਚ ਕਿਉਂ ਜਾਣਾ ਵੀ ਖਵਾਉਣਾ, ਤੇ ਬਿਜਲੀ ਵਾਲੇ ਨੂੰ ਇੱਕੇ ਨੂੰ ਖਵਾ ਦੇ। ਅੱਛਾ ਅੱਛਾ, ਜਗਨੀ ਸਾਹਿਬ, ਬਹੁਤ
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਬੜਾ ਤਕੜਾ ਵਿਅੰਗ ਕਰ ਗਏ ਤੁਸੀਂ ਮਤਲਬ ਥੋੜ੍ਹੀ ਜਿਹੀ ਗੱਲ ਦੇ ਵਿੱਚ। ਇਹ ਵਾਕਈ ਗੱਲ ਸਹੀ ਆ। ਅੱਛਾ, ਮੈਂ ਹੁਣ ਪ੍ਰੋਗਰਾਮ ਖਤਮ ਕਰਨ ਤੋਂ ਪਹਿਲਾਂ ਇੱਕ ਅਨਾਊਂਸਮੈਂਟ ਜਿਹੜੀ ਹੈ ਮੈਂ ਤੁਹਾਨੂੰ ਦੱਸਣੀ ਚਾਹੁੰਦਾ। ਇੱਕ ਤਾਂ ਸਾਡੇ ਸਟੋਕਟਨ ਗੁਰੂ ਘਰ ਜਿਹੜਾ ਹੈਗਾ ਆਪਣਾ ਸਭ ਤੋਂ ਪੁਰਾਣਾ ਅਮਰੀਕਾ ਦਾ ਗੁਰੂ ਘਰ ਹੈ। ਇੱਥੇ ਸ਼ਨੀਵਾਰ ਨੂੰ ਵੈਸੇ ਤਾਂ ਵੀਰ ਸ਼ੁੱਕਰ ਸ਼ਨੀ ਅੱਜ ਤੋਂ ਸ਼ੁਰੂ ਹੋ ਗਏ ਨੇ, ਨਹੀਂ ਸ਼ੁੱਕਰ ਸ਼ਨੀ ਐਤ, ਤਿੰਨ ਦਿਨ ਜਿਹੜੇ ਸਮਾਗਮ ਹੋ ਰਹੇ ਨੇ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਅਤੇ 24 ਤਰੀਕ ਨੂੰ ਯਾਨੀ ਕਿ ਸ਼ਨੀਵਾਰ ਨੂੰ ਜਿਹੜਾ ਪ੍ਰੋਗਰਾਮ ਹੈਗਾ ਉਦੋਂ ਸਪੈਸ਼ਲ ਤੌਰ 'ਤੇ ਗਿਆਨੀ ਪਿੰਦਰਪਾਲ ਸਿੰਘ ਜੀ ਕਥਾ ਕਰਨਗੇ 5 ਵਜੇ ਪੈਸੇਫਿਕ ਟਾਈਮ 'ਤੇ। ਤੁਸੀਂ ਉੱਥੇ ਜ਼ਰੂਰ ਗੁਰੂ ਘਰ ਪਹੁੰਚੋ। ਵੈਸੇ ਅਸੀਂ ਜਸ ਪੰਜਾਬੀ ਦੇ ਲਾਈਵ ਵੀ ਦਿਖਾਵਾਂਗੇ ਉਹਨਾਂ ਦੀ ਕਥਾ, ਪਰ ਗੁਰੂ ਘਰ ਸੰਗਤ ਜਿੰਨੀ ਵੱਧ ਤੋਂ ਵੱਧ ਪਹੁੰਚ ਸਕਦੀ ਹੈ ਜ਼ਰੂਰ ਪਹੁੰਚੋ, ਆਪਣਾ ਧਿਆਨ ਰੱਖ ਕੇ ਇਤਿਆਦ ਵਰਤ ਕੇ। ਅਤੇ ਦੂਜੇ ਸਮਾਗਮ ਜਿਹੜੇ ਉਹ ਹੋ ਰਹੇ ਨੇ ਜੀ ਗੁਰਦੁਆਰਾ ਸੰਤ ਸਾਗਰ ਸੈਕਰਾਮੈਂਟੋ ਦੇ ਵਿੱਚ, ਜਿੱਥੇ ਕੱਲ੍ਹ ਦੇ ਪ੍ਰੋਗਰਾਮ ਚੱਲ ਰਹੇ ਨੇ, ਕੱਲ੍ਹ ਬੁੱਧਵਾਰ ਤੋਂ ਅਤੇ ਐਤਵਾਰ ਤੱਕ ਪ੍ਰੋਗਰਾਮ ਚੱਲਣੇ ਨੇ। ਅਤੇ ਸੰਤ ਅਨੂਪ ਸਿੰਘ ਜੀ ਊਨਾ ਵਾਲੇ ਜਿਹੜੇ ਉੱਥੇ ਉਚੇਚੇ ਤੌਰ 'ਤੇ ਪਹੁੰਚੇ ਨੇ ਕੀਰਤਨ ਕਰਨ ਵਾਸਤੇ। ਸੋ ਜਿਹੜੀ ਸੰਗਤ ਜਿੱਥੇ ਜਾ ਸਕਦੀ ਹੈ ਗੁਰਦੁਆਰਾ ਸੰਤ ਸਾਗਰ ਸਾਹਿਬ ਜਾ ਸਕਦੀ ਹੈ ਤਾਂ ਉੱਥੇ ਪਹੁੰਚੋ। ਅਤੇ ਸ਼ਨੀਵਾਰ ਨੂੰ ਨਹੀਂ ਤਾਂ 24 ਤਰੀਕ ਨੂੰ 24 ਅਪ੍ਰੈਲ ਨੂੰ ਗੁਰਦੁਆਰਾ ਸਾਹਿਬ ਸਟੋਕਟਨ ਜਿਹੜੇ ਹੈਗੇ ਨੇ ਉੱਥੇ ਜ਼ਰੂਰ ਪਹੁੰਚੋ। ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਠੀਕ ਲੱਗਿਆ ਹੋਊਗਾ। ਈਮੇਲ ਕਰ ਸਕਦੇ ਹੋ ਕਿਸੇ ਵੀ ਗੱਲ ਵਾਸਤੇ jaggi@jasbroadcasting.com ਜਾਂ ਫਿਰ info@jasbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ 209-450-3362, ਕਿਤੇ ਵੀ ਸੰਪਰਕ ਕਰ ਸਕਦੇ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬੱਤ ਦਾ ਭਲਾ।